फिर मिले चलो हम इस बहाने, ये खेल फिर जमेगा और स्टेज फिर से सजेगा, फिर दिल से सीटी बजेगी और जहां से नारा लगे। ये तुम न जाने, हम करेंगे वो दिल जिसको माने, हर तारा है हमारा, हर सपना है हमको प्यारा, हमको तुम अब न रोको, जो चाहे दिल वो करे। खेल खेल में हम सारों के मेल मेल में यादें कई रह जाएंगी, कुछ हारेंगे कुछ जीत जाएंगे, फिर घर सारे चले जाएंगे, खुशियां कई मिल जाएंगी। एक दिन तू ना मिलेगा, तेरा नाम फिर भी रहेगा, खुद को खुद ही में मिला दे, फिर दिल से जा लगा। अज का दिन जी नईम साहब का, और अज जी शहजाद साहब का, इन दोनों के नाल। अज जी शहजाद साहब जी बहुत अच्छे इंसान ने, बहुत अच्छी क्रिकेट खेडी है, मेरे तो क्लास फैलो ने, असी दोनों छेवीं इकट्ठे हो गए थे MBA स्कूल, और छेवीं तो दसवीं तक असी इकट्ठे पढ़ते रहे हैं। मंडी असी दोनों ने बड़ी क्रिकेट खेडी है, गुड़े मल्ले वाले ग्राउंड च, सलामिया स्कूले, MBI स्कूल च, यानी जेडे मंडी के क्लास फैल होंगे सी उन्होंने नाल भी अक्सर जुमे शुमे वाले दिन जिस दिन छुट्टी होनी या शाम नू घर ना आना मैच खेल। शहजाद साहब हाकी के बहुत अच्छे कीपर सी, MBI स्कूल इन्ह का नाम गोल्डन फहरिस्त होएगा। इन्होंने 3-4 टूर्नामेंट सानू जिताए सी कीपिंग दे सिर ते। मैं हाकी बहुत घट खेडी, सिर्फ इन्हां दे नाल, क्योंकि असी इकट्ठे रहिंदे सी, इकट्ठे बहिंदे सी एक बेंच ते, फिर इन्हां दे नाल क्रिकेट भी खेडनी ते हाकी भी। हाजी सजाद साहब लैफ्ट आर्म फास्ट बॉलर सी, अच्छे बॉलर सी, बहुत अच्छे बॉलर सी। थोड़ी बहुत कमी रह गई है मेरा ख्याल है कि जिन्हें अच्छे बॉलर से उन्ने ज़्यादा पॉलिश नहीं हो सके, फिर बहुत जल्दी बाहर चले गए सी सऊदी अरब, तो हिटिंग बड़ी अच्छी करते सी, बैट्समैन भी लैफ्टी सी, और बेशुमार साढ़े इन्हां दे नाल टूर्नामेंट ने जिहड़े खेडे ने, क्योंकि असी दोनों 92 विच MBA स्कूल इकट्ठे होए हैं। मैनू याद नहीं है फिर सन 2000 च गए ने या 98 च चले गए ने, लेकिन तकरीबन 8 साल असी इकट्ठे ही रहे हैं, और बहुत अच्छा पीरियड सी, आज़ाद वेले सारा सारा दिन इन्हां नाल बहुत ज़्यादा यादा ने जी। फिर बचपन दे दोस्त भी ने, क्लास फैलो भी ने, गेम भी इकट्ठी कीती है, हाकी क्रिकेट दोनों ने इकट्ठी खेडी, ते बहुत अच्छे खिलाड़ी सी। तुसी कह सकते हो कि ऑलराउंडर दी लिस्ट विच जेड़े ने ना
रियाज भाई, नईम भाई तो बाद अजी सरदार साहब जड़े ने ना वो ऑलराउंडर बेस्ट ऑलराउंडर यही बनते हैं। टुला चंगा मारते सी, जेड़ा काबू आ जाता सी फिर छक्के छक्के हिटिंग क्लीन करते। बाकी जी मैं हूँ अजी शहजाद साहब वाल तो गल करांगा क्योंकि मेरी बेस बनाने वाले क्रिकेट में अजी शहजाद साहब है। ये 2007 च या 2008 विच जिस टाइम असी क्रिकेट स्टार्ट की भी सी, उस टाइम ना वापस बाहरों आए सी ते छुट्टी कोई पाकिस्तान स्टे सी इन्हें दा 2-3 साल दा, ते उदो आके इन्होंने ना क्रिकेट खेलनी शुरू की सी, जिन्हें विच इन्हें दे अपने कुलीग सन उस टाइम सजवेर साहब, शुभान, अरशद वली, यानी कि इन्हें दे बैज आए मेन सी। असी जूनियर सी, मोहन भाई, मैं, रियान, यासर, राहत, ते फिर उस्ताद नईम साहब भी स्टे पाकिस्तान दा उन्होंने हासिल किया ते फिर ना एक अच्छी जी सैट साड़ी बन गई सी, माइंड सैट रल गए सी सारे प्लेयर दे। ते अज सजा साहब ते क्या बात है भाई साहब, ते सानू मेरा ख्याल है मैं अगर मैं रहा तो मैं गल करिए ना तेनों, सानू आउटिंग जड़ा ना वो स्टार्ट ही अज सजा साहब ने कराई सी। अज सजा साहब ने पहले दिन आउटिंग टीम दी जड़ी है ना शहजाद कैफे है पुराने रसूल रोड ते बने आ, वो हुण उरली साइड ते शिफ्ट हो गया कि पर उहदे अपने सामने शिफ्ट हुंदा सी। उस दिन असी कौंटी गलबन 2008 दे अंदर 3500 या 3000 दी जीती सी। आज साहब ने उस दिन कैसे अज आउटिंग करनी है नुक्ता मंशूर ते उस दिन असी गलबन 14-15 लड़के सी टीम दे जिहड़े सारे ना उस दिन आउटिंग की थी। मैं पहले दिन उस दिन आउटिंग की थी अज शहजाद साहब नाल। और उस तो अगे आ गए हाजी साहब, हाजी शहजाद साहब नु किस तरह बयान किया जाए, नहायत ही अच्छे इंसान और इन्हां नाल जिहड़ा दौर गुजरिया जिस वक्त गेम बंद हो चुकी सी ते इन्हां दी बहुत ज़्यादा कॉप्शन दोबारा गेम स्टार्ट हुई और वो गेम स्टार्ट हुई तो जिहड़े अजकल बयान कर रहे ने काफ़ी खुश भी हो जाए, अच्छा फील होंदा कि साड़ी टीम जा के शहर से खेल दी रही और कोई टीम इन्हां नाल खेलना पसंद नहीं सी करती। पसंद तो मुराद यानी कि उन्हें नज़र आता सी हार के, यानी पैसे ही हारने ने तो यानी कि खेलते नहीं सी। और इस दिस दा यानी कि अगर सब कुछ क्रेडिट अगर जाता है तो हाजी साहब नूं जाता है। उस वक्त गेम जिस वक्त बंद हो गई सी, गेम बड़ी इंतशार जी सी उस वक्त, बड़े मन अच्छी तरह याद है, बड़ा मुश्किल जहा सी उस नूं गेम नूं स्टार्ट करना। तो लकीली उस वक्त हाजीर भी बाहरों आ गए तो फिर कुछ एक जज्बा जहा भी सी, तो बड़ी मेहनत करके सी दोबारा यानी कि गेम नूं स्टार्ट किया सी और हाजी साहब ने बड़ी मेहनत की। तो गुस्सा भी करते सी सारे नाल, पर बाद चों उन्होंने यानी कि काबू भी कर लेंदे सी जिहदे नाल गुस्सा होंदे सी, पर गुस्सा बहुत कम किया है ना, ज़्यादा यानी कि पंप दे के काम करवाया और नज़र होंदी सी इन्हां नूं, पता नहीं किस तरह पता चल जांदा सी अज फलाने का दिन है या फलाने का दिन है, पहले ही उन्हें काबू कर लेंदे सी कि अज तू मैं यह करना है तो तू मैं करना ही करना, तो और उस दिन वो बंदा करता सी। मैं जा बंदा भी यानी कि बॉलर से, बॉलर तो मैंने गेम करी थी सी, फिटिंग उटिंग गेम में कभी लग भी जाते हैं पर प्रॉपर नहीं सी। अगर मैनू भी बैट्समैन बनाया तो इन्होंने बनाया, मैं बहुत थले जाता सी अपने आप में इन्ना ही समझता सी, पर मैनू इन्होंने ओपन करवाया और कह के करवाया कि तू कर सकता। मैं अगर कहाँ कि मैं बैट्समैन बाद बनया और मैं अच्छे फिर खेले ने या अच्छी बैटिंग मेरी हुई है तो हाजी साहब का बहुत अच्छा रोल से। उस तो अलावा भी साढ़ा बहुत अच्छा टाइम गुजरया, असी तो नहीं जूनियर नहीं जानते, उस वक्त असं गेम करी दी सी, गेम तो बाद फिर एक जगह तो बैठी दा सी, फिर सारा दिन का सोची दा सी हाजी साहब ने शायद याद हो मेरी बैठक तो यानी बाहर गली च आ जाते होंगे सी, तो असं काफ़ी 2-2, 3-3 घंटे अरशद वली भी आ जाता बड़े डिस्कस करी दी सी किस तरह लैके चलना, क्योंकि उस वक्त बहुत मुश्किल सी सानू, फाइनैशियल प्रॉब्लम भी सी, तो उस अलावा इंतशार बहुत ज़्यादा सी यानी कि बहुत दूरियाँ हुई सी,
ਤੇ ਮੇਰਾ ਉਸਲੇ ਮੀਟਿੰਗਾਂ ਕਰੀ ਦੀ ਸੀ ਤੇ ਤਾਂ ਜਾ ਕੇ ਉਹ ਕੰਮ ਯਾਨੀ ਕਿ ਸੁਲਝੇ ਤੇ ਔਰ ਉਸ ਤੋਂ ਇਲਾਵਾ ਵੀ ਮੇਰੇ ਨਾਲ ਇਹਨਾਂ ਦਾ ਬਹੁਤ ਅੱਛਾ ਯਾਨੀ ਟਾਈਮ ਗੁਜ਼ਰਿਆ ਅਸੀਂ ਹਾਕੀ ਵੀ ਖੇਡਦੇ ਰਹੇ ਉਸ ਤੋਂ ਇਲਾਵਾ ਮੇਰੇ ਕੋਲ ਅਜੇ ਵੀ ਆਉਂਦੇ ਨੇ ਅਤੇ ਆ ਕੇ ਬਹਿ ਜਾਂਦੇ ਨੇ ਕਾਫੀ ਤਾਂ ਵੀ ਗੱਪ ਸ਼ੱਪ ਲਗਾਈ ਦੀ ਹੈ ਅਤੇ ਬਹੁਤ ਅੱਛੇ ਇਨਸਾਨ ਨੇ ਜਿੰਨਾ ਕਿਹਾ ਜਾਏ ਉਨਾ ਹੀ ਕੰਮ ਹੈ ਇਸ ਟਾਈਪ ਦੇ ਇਨਸਾਨ ਨੇ ਅਤੇ ਹਮੇਸ਼ਾ ਮੈਚਾਂ ਵਿੱਚ ਆਪਣੇ ਆਪ ਨੂੰ ਪਿੱਛੇ ਰੱਖਦੇ ਸੀ ਦੂਜਿਆਂ ਨੂੰ ਯਾਨੀ ਕਿ ਕਰਦੇ ਸੀ ਕਿ ਤੂੰ ਅੱਜ ਕਰਨਾ ਤਾਂ ਤੂੰ ਕਰਨਾ ਆਪਣੇ ਆਪ ਨੂੰ ਵਧੀਆ ਨਾ ਯਾਨੀ ਕਿ ਇੱਕ ਟਾਈਮ ਨਿਕਾਲਣਾ ਇਕੱਠੇ ਕਰਨਾ ਫਿਰ ਲੈ ਕੇ ਜਾਣਾ ਅਤੇ ਅੱਗੋਂ ਜਾ ਕੇ ਫਿਰ ਮੌਕਾ ਵੀ ਹੋਣਾ ਆਪਣੇ ਹੱਥ ਵਿੱਚ ਵੀ ਹੋਣੀ ਚੀਜ਼ ਕਿ ਮੈਂ ਓਪਨਰ ਵੀ ਜਾ ਸਕਦੇ ਸੀ ਜਿਸ ਸ਼ਾਨ ਇਸ ਤਰ੍ਹਾਂ ਦਾ ਉਸ ਟਾਈਮ ਉਹਨਾਂ ਦਾ ਹੈ ਸੀ ਰੋਲ ਕਿ ਜਿੱਥੇ ਜਾਣਾ ਚਾਹੁਣ ਜਾ ਸਕਦੇ ਸੀ ਪਰ ਇਹਨਾਂ ਨੇ ਉਹ ਨਹੀਂ ਕੀਤਾ ਯਾਨੀ ਕਿ ਜਿਸ ਦਾ ਹੱਕ ਸੀ ਉਹਨੂੰ ਹੀ ਦਿੱਤਾ ਇਹ ਨਹੀਂ ਕਿ ਬਈ ਮੈਂ ਕਪਤਾਨ ਹਾਂ ਜਾਂ ਮੈਂ ਮੇਨ ਪਲੇਅਰ ਹਾਂ ਅਤੇ ਕਿਸੇ ਦਾ ਹੱਕ ਨਹੀਂ ਮਾਰਿਆ ਆਪਣੇ ਆਪ ਨੂੰ ਪਿੱਛੇ ਕੀਤਾ ਅਗਲੇ ਨੂੰ ਹੀ ਯਾਨੀ ਕਿ ਅਗਾਂਹ ਕੁਰਬਾਨੀ ਦਿੱਤੀ ਹੈ ਅਗਲੇ ਨੂੰ ਕਿਹਾ ਵੀ ਤੂੰ ਜਾ ਔਰ ਉਸ ਦੌਰ ਵਿੱਚ ਅਗਰ ਸੁਘੀਰ ਦਾ ਨਾਮ ਲਿੱਤਾ ਜਾ ਰਿਹਾ ਯਾਸਰ ਇਸ਼ਫਾਕ ਸਾਹਿਬ ਦਾ ਨਾਮ ਲਿੱਤਾ ਜਾ ਰਿਹਾ ਸਜਾਦ ਦਾ ਨਾਮ ਲਿਆ ਜਾ ਰਿਹਾ ਯਾਨੀ ਜਿੰਨੇ ਵੀ ਯੰਗਸਟਰ ਤਾਂ ਨਈਮ ਹਾਲਤ ਹੈ ਪਹਿਲੇ ਸੀ ਜਿੰਨੇ ਵੀ ਨਏ ਨੇ ਬਸ਼ਾਰਤ ਸਾਹਿਬ ਹੋ ਗਏ ਭਾਜੀ ਅਤੇ ਜਿੰਨੇ ਵੀ ਨਏ ਸੀ ਸਾਰਿਆਂ ਨੂੰ ਅਗਰ ਸ਼ਾਈਨ ਕੀਤਾ ਤਾਂ ਇਸ ਬੰਦੇ ਨੇ ਕੀਤਾ ਮੈਂ ਤਾਂ ਕਹਾਂਗਾ ਪਹਿਲੇ ਦੌਰ 'ਚ ਅਗਰ ਸਾਈ ਹਰੀ ਸੀ ਤਾਂ ਦੂਸਰੇ ਦੌਰ 'ਚ ਹਾਜੀ ਸਾਹਿਬ ਨੇ ਕਹੋ ਕਿ ਦੋਨਾਂ ਦੀ ਤਬੀਅਤ ਜ਼ਰਾ ਜੀ ਫਰਕ ਹੈ ਸਾਈ ਹਰੀ ਕਦੀ ਗੁੱਸਾ ਨਹੀਂ ਸੀ ਕੀਤਾ ਅਤੇ ਹਾਜੀ ਸਾਹਿਬ ਗੁੱਸਾ ਕਰਦੇ ਸੀ ਪਰ ਬਾਅਦ 'ਚ ਉਹਨੂੰ ਜ਼ਰਾ ਮਨਾ ਵੀ ਲੈਂਦੇ ਸੀ ਬੜਾ ਅੱਛੇ ਤਰੀਕੇ ਨਾਲ ਔਰ ਬੰਦਾ ਕਦੀ ਵੀ ਨਾਰਾਜ਼ ਨਹੀਂ ਸੀ ਹੋਇਆ ਨਾ ਤਾਂ ਯਾਨੀ ਕਿ ਇਸ ਟਾਈਪ ਨਾਲ ਮੈਂ ਬੜਾ ਮੈਨੇਜ ਕਰਦੇ ਸੀ ਦੋਨੇ ਅਪ ਐਂਡ ਡਾਊਨ ਨੂੰ ਉਸ ਤੋਂ ਬਾਅਦ ਜਨਾਬ ਹਾਜੀ ਸ਼ਹਿਜ਼ਾਦ ਸਾਹਿਬ ਹਾਜੀ ਸ਼ਹਿਜ਼ਾਦ ਸਾਹਿਬ ਜੀ ਮੇਰੇ ਕਜ਼ਨ ਵੀ ਨੇ ਚਾਚੂ ਦੇ ਬੇਟੇ ਨੇ ਮਾਸ਼ਾਅੱਲਾ ਔਰ ਸਾਡੇ ਨਾਲ ਹੀ ਉਹਨਾਂ ਨੇ ਕ੍ਰਿਕਟ ਦਾ ਸਟਾਰਟ ਲਿਆ ਛੋਟੇ ਜਿਹੇ ਹੁੰਦੇ ਸੀ ਪਹਿਲਾਂ ਚਲੋ ਹਾਕੀ ਦੇ ਬਾਰੇ 'ਚ ਤਾਂ ਤੁਸੀਂ ਡਿਸਕਸ ਕਰ ਹੀ ਲਿਆ ਅਤੇ ਉਹ ਐਜ਼ ਏ ਬੋਲਰ ਸਾਡੀ ਟੀਮ ਵਿੱਚ ਆਏ ਸੀ ਅਤੇ ਉਸ ਦੌਰ ਵਿੱਚ ਰਿਆਜ਼ ਇਸ਼ਤਿਆਕ ਸਾਹਿਬ ਦਾ ਤਾਂ ਸ਼ਾਇਦ ਥੋੜ੍ਹੀ ਕ੍ਰਿਕਟ ਖੇਡੀ ਇਸ਼ਤਿਆਕ ਸਾਹਿਬ ਚਲੇ ਗਏ ਸੀ ਰਿਆਜ਼ ਨਈਮ ਦੇ ਨਾਲ ਨਾ ਜੀ ਸਾਡੀ ਸੈਕਿੰਡ ਬੈਕ 'ਤੇ ਜਿਸ ਤਰ੍ਹਾਂ ਬਹੁਤ ਸਾਰੇ ਬੋਲਰਾਂ ਦਾ ਨਾਮ ਹੈ ਨਾ ਜੀ ਕਿਹਨਾਂ ਨੇ ਕ੍ਰਿਕਟ ਖੇਡੀ ਆ ਰਾਣਾ ਤਸਨੀਮ ਤਸਵਰ ਵੜੈਚ ਰਾਣਾ ਜ਼ਮੀਰ ਸਾਹਿਬ ਔਰ ਇਹਨਾਂ ਵਿੱਚ ਇੱਕ ਨਾਮ ਹਾਜੀ ਸ਼ਹਿਜ਼ਾਦ ਦਾ ਵੀ ਹੈ ਹਾਜੀ ਸ਼ਹਿਜ਼ਾਦ ਸਾਹਿਬ ਅੱਛੀ ਕੁਆਲਿਟੀ ਸੀ ਉਹਨਾਂ 'ਚ ਬੋਲਿੰਗ ਦੀ ਨਾ ਜਨਾਬ ਕਦੇ ਵੀ ਤੁਸੀਂ ਨਾ ਜੀ ਉਹ ਕਦੋਂ ਲੈਫਟ ਹੈਂਡਰ ਬੋਲਰਾਂ ਦੀ ਆਏ ਗਈ ਨਾ ਜੀ ਜ਼ਿਕਰ ਤੁਸੀਂ ਕਦੇ ਵੀ ਉਹਨਾਂ ਦਾ ਜ਼ਿਕਰ ਕਰਿਓ ਬਗੈਰ ਨਾ ਜੀ ਆਪਣਾ ਕੰਪਲੀਟ ਨਹੀਂ ਕਰ ਸਕਦੇ ਹਿਸਟਰੀ ਬਹੁਤ ਅੱਛੇ ਬੋਲਰ ਸਾ ਜਨਾਬ ਅਤੇ ਔਰ ਬੈਟਿੰਗ ਵਿੱਚ ਲਾਂਗ ਹੈਂਡਲ ਯੂਜ਼ ਕਰਦੇ ਸੀ ਅੱਛੀਆਂ ਹਿੱਟਾਂ ਕਰਦੇ ਸੀ ਅਤੇ ਮਾਸ਼ਾਅੱਲਾ ਉਹਨਾਂ ਦਾ ਵੀ ਇੱਕ ਕਿਰਦਾਰ ਹੈ ਦੋ ਸਾਡੇ ਨਾਲ ਵੀ ਅੱਗੋਂ ਆਉਣ ਵਾਲੀ ਨਾਲ ਵੀ ਕਿਹੜਾ ਨਵੇਂ ਲੜਕਿਆਂ ਨਾਲ ਲੇਕਿਨ ਪਹਿਲਾਂ ਤਾਂ ਮੈਂ ਆਪਣੇ ਨਾਲ ਜੋ ਕ੍ਰਿਕਟ ਖੇਡੀ ਹੈ ਉਹਨਾਂ ਦਾ ਜ਼ਿਕਰ ਕਰ ਕੀਤਾ ਵੀ ਉਹ ਮਾਸ਼ਾਅੱਲਾ ਅੱਛੇ ਬੈਟਸਮੈਨ ਸੀ ਔਰ ਅੱਛੀ ਉਹਨਾਂ ਦੀ ਵਰਾਇਟੀ ਸੀ ਬਾਲ ਨੂੰ ਸਵਿਮ ਕਰਨਾ ਕ੍ਰਾਸ ਕਰਨਾ ਇਹ ਵੋ ਕਰਨਾ ਮਾਸ਼ਾਅੱਲਾ ਅੱਛੇ ਬੋਲਰ ਸਨ ਔਰ ਬੈਟਿੰਗ ਵੀ ਬਹੁਤ ਅੱਛੀ ਹੈ ਖਾਸ ਤੌਰ 'ਤੇ ਹਿਟਿੰਗ ਬਹੁਤ ਅੱਛੀ ਕਰਦੇ ਸੀ ਇਸ ਤੋਂ ਬਾਅਦ ਹਾਜੀ ਸ਼ਹਿਜ਼ਾਦ ਸਾਹਿਬ ਦੀ ਜੀ ਕਿਹੜੀ ਮੈਂ 2002 ਤੋਂ ਲਾ ਕੇ 2010 ਤੱਕ ਦੁਬਈ ਰਿਹਾ ਉਸ ਅਰਸੇ ਵਿੱਚ ਕੁਝ ਅਰਸਾ ਪਾਕਿਸਤਾਨ ਸਾਊਦੀਆ ਤੋਂ ਵਾਪਸ ਆਏ ਤੇ ਇੱਥੇ ਰਹੇ ਨੇ ਪਾਕਿਸਤਾਨ ਅਤੇ ਦੁਬਾਰਾ ਕਿਹੜੀ ਕ੍ਰਿਕਟ ਸ਼ੁਰੂ ਕੀਤੀ ਨਾ ਜੀ ਜਿਹੜਾ ਮੈਂ ਸਾਰੇ ਮੈਸੇਜ ਤੋਂ ਜਾਂ ਬਾਅਦ 'ਚ ਆਪਣੀ ਮਾਲੂਮਾਤ ਦੇ ਬਾਰੇ 'ਚ ਸ਼ਾਮਿਲ ਕੀਤਾ ਚਲੋ ਐਜ਼ ਏ ਖਿਲਾੜੀ ਤਾਂ ਹੁਣ ਦੇਖੋ ਨਾ ਨਈਮ ਸੀਨੀਅਰ ਹੈ ਜਾਂ ਰਾਣਾ ਆਬਦ ਹੈ ਜਾਂ ਮੂਨ ਬਾਈ ਨੇ ਰਿਆਨ ਬਾਈ ਨੇ ਦੂਸਰੇ ਸਜਾਦ ਬਾਈ ਜਿਤਨੇ ਵੀ ਯਾਸਰ ਸਾਹਿਬ ਬਿਸ਼ਾਰਾ ਸਾਹਿਬ ਉਹਨਾਂ ਨੇ ਹੋਏਗਾ ਜੀ ਅਸੀਂ ਕ੍ਰਿਕਟ ਖੇਡਣੀ ਹੈ ਚਲੋ ਨਾ ਕਿਤੇ ਲੇਕਿਨ ਐਜ਼ ਏ ਇਹਨਾਂ ਨਾਲ ਨਾ ਜੀ ਇੱਕ ਬਿਗ ਬਾਈ ਦਾ ਰੋਲ ਕਿਰਦਾਰ ਕਰਦੇ ਹਾਂ ਨਾ ਜੀ ਦੁਬਾਰਾ ਕ੍ਰਿਕਟ ਨੂੰ ਜ਼ਿੰਦਾ ਕਰਨ ਵਾਲੇ ਦੋ ਸ਼ਖਸ ਜ਼ਿਆਦਾ ਅਹਿਮ ਨੇ ਰਾਣਾ ਕਿ ਹਾਜੀ ਸ਼ਹਿਜ਼ਾਦ ਸਾਹਿਬ ਔਰ ਜਵੇਦ ਬਾਈ ਇਹਨਾਂ ਦਾ ਬਹੁਤ ਜ਼ਿਆਦਾ ਕਿਰਦਾਰ ਹੈ ਵੀ ਕਿਸ ਤਰ੍ਹਾਂ ਹੁਣ ਹਾਦਰੀ ਕ੍ਰਿਕਟ ਖਤਮ ਹੋਈ ਹੈ ਨਾ ਜੀ ਜਨਾਬ ਇਸ ਵੇਲੇ ਹਾਦਰੀ ਕ੍ਰਿਕਟ ਤਕਰੀਬਨ ਖਤਮ ਹੈ ਇਸੇ ਤਰ੍ਹਾਂ ਉਸ ਵੇਲੇ ਵੀ ਤਕਰੀਬਨ ਘੱਟ ਰਹਿ ਗਈ ਸੀ ਜਾਂ ਖਤਮ ਹੋ ਗਈ ਸੀ
ਦੁਬਾਰਾ ਉਹਨਾਂ ਨੂੰ ਬਹਾਲ ਕਰਕੇ ਔਰ ਇਸ ਅਰੂਜ 'ਤੇ ਲੈ ਕੇ ਜਾਣਾ ਜੀ ਨਾ ਜੀ। ਉਹ ਹਾਜੀ ਸ਼ਹਿਜ਼ਾਦ ਸਾਹਿਬ ਔਰ ਜਵੇਦ ਭਾਈ ਦਾ ਕਿਰਦਾਰ ਹੈ, ਐਜ਼ ਏ ਟੀਮ ਮੈਨੇਜਮੈਂਟ ਸਮਝ ਲਓ, ਇਹਨਾਂ ਨਾਲ ਵਿੱਚ ਖੇਡਦੇ ਵੀ ਰਹੇ ਨੇ ਆਪਣੀ, ਉਹਨਾਂ ਨੇ ਜਵੇਦ ਭਾਈ ਨੇ ਅਤੇ ਮੈਂ ਓਪਨਿੰਗ ਵੀ ਆਉਂਦੇ ਰਹੇ ਨੇ ਮੋਹਨ ਭਾਈ ਨਾਲ, ਅਤੇ ਹਾਜੀ ਸ਼ਹਿਜ਼ਾਦ ਸਾਹਿਬ ਵੀ ਆਪਣਾ ਫਿਰ ਰੋਲ ਤਾਂ ਹੀ ਦੱਸ ਸਕਦੇ ਜ਼ਿਆਦਾ, ਕਿਉਂਕਿ ਮੈਂ ਉਹਨਾਂ ਦੇ ਜ਼ਿਆਦਾ ਮੈਚਿਜ ਨਹੀਂ ਦੇ ਸਕਿਆ, ਲੇਕਿਨ ਇਤਨਾ ਪਤਾ ਵੀ ਇਹਨਾਂ ਅੱਛਾ ਬਿਗ ਰੋਲ ਸੀ ਹਾਜੀ ਸ਼ਹਿਜ਼ਾਦ ਦਾ ਅਤੇ ਔਰ ਜਵੇਦ ਭਾਈ ਦਾ। ਬਾਕੀ ਹਾਜੀ ਸਰਦਾਰ ਸਾਹਿਬ ਮਾਸ਼ਾਅੱਲਾ, ਗੇਮ ਮੈਚ ਇਹਨਾਂ ਕੋਈ ਨਹੀਂ ਦੇਖੇ ਗਾਲਬਨ, ਅਤੇ ਟ੍ਰੇਨਿੰਗ ਪ੍ਰੈਕਟਿਸ ਵਗੈਰਾ ਕਰਦੇ ਮੈਂ ਦੇਖਦੇ ਰਹੇ, ਅੱਛੇ ਮਾਸ਼ਾਅੱਲਾ ਲੈਫਟ ਬਾਲਰ ਹੈ, ਹਿਟਿੰਗ ਵੀ ਅੱਛੀ ਕਰਦੇ ਰਹੇ ਹੈ, ਅਤੇ ਸਾਡੇ ਕਲੋਜ਼ ਤਾਲੁਕਾਤ ਵੀ ਰਹੇ ਕਾਫੀ, ਅਸੀਂ ਬੜੀ ਇਕੱਠੇ ਬਾਅਦ ਚੋਂ ਮਤਲਬ ਮੈਂ ਦੁਬਈ ਗਿਆ ਸੀ ਅਤੇ ਉੱਥੇ ਬੜੇ ਅੱਛੇ ਸਾਡੇ ਤਾਲੁਕਾਤ, ਬੜੀ ਗੱਪਸ਼ੱਪ ਸੀ ਉੱਥੇ, ਮਤਲਬ ਕਾਫੀ ਡਿਸਕਸ਼ਨ ਇਹਨਾਂ ਗੇਮਾਂ 'ਤੇ ਹੁੰਦੀ ਰਹੀ ਸਾਡੀ ਬਹੁਤ ਜ਼ਿਆਦਾ। ਉਸ ਤੋਂ ਬਾਅਦ ਜੀ ਸਾਡੇ ਬੜੇ ਪਿਆਰੇ ਦੋਸਤ ਆ ਜੀ ਸਰਦਾਰ ਸਾਹਿਬ, ਕਿਆ ਬਾਤ ਹੈ ਜੀ, ਮੈਂ ਕਹਿੰਦਾ ਜੀ ਪੁਰ ਹਲੂਸ ਬੰਦਾ, ਗੇਮ ਹੀ ਬੜੀ ਅੱਛੀ ਸੀ। ਜਿਸ ਟਾਈਮ ਅਸੀਂ ਕ੍ਰਿਕਟ ਸ਼ੁਰੂ ਕੀਤੀ ਤਕਰੀਬਨ ਆਈ ਸਾਹਿਬ ਵੀ ਜਲਦੀ ਆ ਗਏ ਸਨ, ਅਤੇ ਬੜਾ ਸਮਾਰਟ ਇਹਨਾਂ ਦਾ ਜਿਸਮ ਸੀ ਉਸ ਟਾਈਮ, ਹੈ ਤਾਂ ਬਾਅਦ 'ਚ ਰੁਜ਼ਗਾਰ ਦੇ ਸਿਲਸਿਲੇ 'ਚ ਫਿਰ ਆਪਣੇ ਆਈ ਪਿੱਕ 'ਤੇ ਛੱਡ ਕੇ ਚਲੇ ਗਏ ਸਨ। ਬੜੀ ਅੱਛੀ ਇਹਨਾਂ ਦੀ ਬੋਲਿੰਗ, ਸੈਕਿੰਡ ਆਪਸ਼ਨ ਜਿਹੜੀ ਸਾਡੀ ਬਾਲਿੰਗ ਦਾ ਹੁੰਦਾ ਉਹਦੇ 'ਚ ਮੇਨ ਆਈ ਸਾਹਿਬ ਸ਼ਹਿਜ਼ਾਦ ਸਾਹਿਬ ਹੁੰਦੇ ਸਨ, ਔਰ ਬੜੀ ਅੱਛੀ ਗੁੱਸੇ 'ਚ ਬੜੀ ਅੱਛੀ ਬਾਲਿੰਗ ਕਰਦਾ ਸੀ, ਔਰ ਬੈਟਿੰਗ ਇਹਦੀ ਦੇਖਣ ਵਾਲੇ ਹੁੰਦੇ ਸੀ ਬੜੇ ਜਾਰਹਾਨਾ ਅੰਦਾਜ਼ ਨਾਲ ਟੱਲੇ ਲਾਉਂਦਾ ਸੀ, ਔਰ ਸਭ ਤੋਂ ਵੱਡੀ ਹੈ ਕਿ ਬੜੇ ਹੀ ਨਾ ਮੁਹੱਬਤ ਵਾਲੇ ਅੰਦਾਜ਼ ਨਾਲ ਜਿਸ ਟਾਈਮ ਵੀ ਮਿਲਣਾ ਨਾ, ਕਿਆ ਬਾਤ ਹੈ ਜੀ ਸਾਹਿਬ ਜੀ, ਗ੍ਰੇਟ ਮੈਨ ਜੀ, ਗ੍ਰੇਟ ਗ੍ਰੇਟ ਇਨਸਾਨ, ਗ੍ਰੇਟ ਪਲੇਅਰ। ਜਿਸ ਟਾਈਮ ਟੀਮ ਐਂਡ ਹੋ ਗਈ, ਗੇਮ ਬੰਦ ਹੋ ਗਈ, ਮੈਂ ਕਹਿੰਦਾ ਉਹਨੂੰ ਦੁਬਾਰਾ ਬਾਮੇ ਰੂਹੀ 'ਚ ਪਹੁੰਚਾਉਣ 'ਚ ਹਾਜੀ ਸ਼ਹਿਜ਼ਾਦ ਸਾਹਿਬ ਦਾ ਬਹੁਤ ਵੱਡਾ ਰੋਲ, ਇਹਨਾਂ ਨੇ ਲੜਕਿਆਂ ਨੂੰ ਇਕੱਠਾ ਕੀਤਾ, ਉਹਨਾਂ ਨਾਲ ਬੜੀ ਕੋਆਪਰੇਟਿਵ ਕਰਕੇ ਇੱਕ ਯੂਨਿਟ ਤਿਆਰ ਕੀਤਾ, ਜਿਹੜਾ ਵਿਨਿੰਗ ਯੂਨਿਟ ਜਿਹਨੂੰ ਕਹਿੰਦੇ ਨੇ, ਇਹਨਾਂ ਨੇ ਉਹ ਤਿਆਰ ਕੀਤਾ। ਔਰ ਹਾਜੀ ਸ਼ਹਿਜ਼ਾਦ ਸਾਹਿਬ ਇੱਕ ਦਫ਼ਾ ਆਉਂਦੇ ਨੇ, ਯਾਰ ਮੈਂ ਨਾ ਸਵਿੰਗ ਕਰਨੀ ਸੀ ਇਹ ਬਾਲਿੰਗ, ਮੈਂ ਸਵਿੰਗ ਕਰਨਾ, ਬੜੀ ਸਵਿੰਗ ਹੁੰਦੀ, ਮੈਂ ਕਿਹਾ ਜਾ ਵੀ ਯਾਰ ਤੂੰ, ਮੈਂ ਵਿਕਟਾਂ 'ਤੇ ਖੜਾ, ਇਹਨਾਂ ਬਾਲ ਕਰਾਈ ਹੋਈ, ਯਕੀਨ ਕਰੋ ਇਹਨਾਂ ਕਿਹਾ ਜੀ ਇਨਸਿੰਗ ਹੋਣੀ ਹੈ, ਮੈਂ ਕਿਹਾ ਐਡਾ ਇਹ ਬਾਲਰ, ਮੇਰਾ ਖਿਆਲ ਆ ਗਲਬਨ ਉਹ ਬਾਲ ਹੀ ਵਾਈਡ ਤੋਂ ਗੇਂਦ ਆਈ, ਮੈਂ ਤਾਂ ਬੜੇ ਉਹ ਹਿਸਾਬ ਨਾਲ ਹੀ ਖੇਡ, ਉਹ ਪੰਜ ਵਿਕਟ ਵਿਚਕਾਰ ਲਈ ਵਿਕਟ ਚਾਕ ਹੋ ਜੀ, ਮੈਂ ਕਿਹਾ ਜੀ ਸਾਹਿਬ ਇਹ ਕੀਤਾ ਜੀ, ਆਉਂਦੇ ਨੇ ਆ ਮੈਂ ਨਵਾਂ ਤਜਰਬਾ, ਕਿਉਂਕਿ ਪਹਿਲਾਂ ਇਸ਼ਤਿਹਾਰ ਕਰਦਾ ਹੁੰਦਾ ਸੀ ਅਸੀਂ ਤਾਂ ਤਜਰਬੇ, ਮੈਂ ਕਿਹਾ ਜੀ ਸਾਹਿਬ ਤੁਸੀਂ ਉਹ ਫਿਰ ਵਿੱਚ ਵਿੱਚ ਹਾਲਾਂ ਮੋਟਾਪਾ ਥੋੜ੍ਹਾ ਹੋ ਗਿਆ ਸੀ ਜੇ ਬਾਲਿੰਗ 'ਚ, ਉਹ ਯਾਨੀ ਕਿ ਜ਼ੋਰ ਨਹੀਂ ਸਾਨੂੰ ਲਾ ਸਕਦੇ, ਲੇਕਿਨ ਉਹ ਤਜਰਬਾ ਮੈਂ ਕਿਹਾ ਵਾਹ ਜੀ ਸਾਹਿਬ ਕਮਾਲ ਕਰਤਾ ਤੁਸੀਂ। ਹਾਜੀ ਸ਼ਹਿਜ਼ਾਦ ਸਾਹਿਬ ਦੂਸਰੇ ਅੱਜ ਦੇ ਸਾਡੇ ਲੈਜੈਂਡ ਨੇ, ਅਲਹਮਦੁਲਿਲਾ ਸਭ ਤੋਂ ਜ਼ਿਆਦਾ ਕ੍ਰਿਕਟ ਇਹਨਾਂ ਨਾਲ ਖੇਲੀ ਮਤਲਬ ਸੀਨੀਅਰਸ ਦੇ ਵਿੱਚੋਂ, ਅਤੇ ਬਹੁਤ ਹੀ ਜ਼ਿਆਦਾ ਕ੍ਰਿਕਟ ਇਹਨਾਂ ਨੇ ਖਿਲਾਈ ਸਾਨੂੰ ਪ੍ਰਮੋਟ ਕਰਨ 'ਚ, ਉੱਤੇ ਲੈ ਕੇ ਆਉਣ ਦੇ ਵਿੱਚ, ਔਰ ਇਤਮਾਦ ਕਰਨ ਦੇ ਵਿੱਚ ਸਾਰਿਆਂ ਤੋਂ ਪਹਿਲਾ ਨੰਬਰ ਇਹਨਾਂ ਦਾ ਸੀ, ਕਿਉਂਕਿ ਇਹਨਾਂ ਨੇ ਮੈਨੂੰ ਹਮੇਸ਼ਾ ਬਹੁਤ ਜ਼ਿਆਦਾ ਸਪੋਰਟ ਕੀਤਾ ਕਿ ਯਾਰ ਤੂੰ ਇਹ ਕਰ ਸਕਦਾ, ਬਲਕਿ ਤੂੰ ਇਹ ਕਰਨਾ ਹੈ, ਇਹ ਇਹਨਾਂ ਦਾ ਜੁਮਲਾ ਹੁੰਦਾ ਸੀ ਕਿ ਯਾਰ ਮੂੰਹ ਤੂੰ ਹੁਣ ਚਲਾ ਜਾ ਅਤੇ ਬਸ ਕਰ ਕੇ ਹੀ ਆਉਣਾ। ਬਿਲਕੁਲ ਓਪਨਰ ਇਹਨਾਂ ਨੇ ਮੈਨੂੰ ਪ੍ਰਮੋਟ ਕੀਤਾ, ਔਰ ਇਹ ਇੰਨਾ ਕੁ ਇਤਮਾਦ ਰੱਖਦੇ ਸੀ ਕਿ ਮੂਨ ਹੀ ਜਾਏਗਾ ਓਪਨਰ ਔਰ ਇਹ ਹੀ ਜਾ ਕੇ ਸਕੋਰ ਕਰੇਗਾ, ਉਹ ਬੜਾ ਹੁੰਦਾ ਸੀ। ਫਿਰ ਸਭ ਤੋਂ ਜ਼ਿਆਦਾ ਡਾਂਟ ਵੀ ਇਹਨਾਂ ਦੀ ਪਈ ਅਕਸਰ ਮੈਚਿਸ ਦੇ ਵਿੱਚ, ਇਹਨਾਂ ਨੇ ਕਹਿਣਾ ਯਾਰ ਤੈਨੂੰ ਇਹ ਕਿਹਾ ਸੀ ਤੂੰ ਇਸ ਤਰ੍ਹਾਂ ਨਹੀਂ ਕੀਤਾ, ਜਾਂ ਮਤਲਬ ਗੇਮ ਦੇ ਵਿੱਚ ਵੀ। ਔਰ ਮੇਰਾ ਹਮੇਸ਼ਾ ਦੇ ਨਾਲ ਇਹਨਾਂ ਦਾ ਹੀ ਪੇਅਰ ਹੁੰਦਾ ਸੀ, ਮਤਲਬ ਅਗਰ ਰੇਹਾਨ ਜਾਂ ਨਈਮ ਅਪੋਜ਼ਿਟ ਸਾਈਡ 'ਤੇ ਹੈ ਗੇਮ ਦੇ ਵਿੱਚ ਵੀ, ਅਤੇ ਹਾਜੀ ਸ਼ਹਿਜ਼ਾਦ ਨੇ ਮੇਰੇ ਤੋਂ ਬਗੈਰ ਨਹੀਂ ਸੀ ਸਾਈਡ ਮੁਕੰਮਲ ਕਰਦੇ, ਯਾਨੀ ਮੈਨੂੰ ਆਪਣੀ ਹੀ ਹਮੇਸ਼ਾ ਸਾਈਡ 'ਤੇ ਖਿਲਾਇਆ। ਮੇਰਾ ਨਹੀਂ ਖਿਆਲ ਕਿ ਸ਼ਾਇਦ ਕੋਈ ਇੱਕ ਅੱਧੀ ਦਫ਼ਾ ਵੀ ਇਹ ਮੇਰੇ ਅਗੇਂਸਟ ਖੇਲੇ ਹੋਣ, ਹਮੇਸ਼ਾ ਮੇਰੇ ਨਾਲ ਹੀ ਖੇਲੇ। ਦੂਸਰਾ ਇਹ ਹੈ ਕਿ ਬੋਲਿੰਗ ਬਹੁਤ ਕਮਾਲ ਦੀ ਕਰਦੇ ਸੀ, ਸਮ ਟਾਈਮ ਇੰਨੀ ਅੱਛੀ ਲਾਈਨ ਐਂਡ ਲੈਂਥ 'ਤੇ ਆ ਜਾਂਦੇ ਸੀ ਕਿ ਉਹ ਅਨਪਲੇਬਲ ਹੋ ਜਾਂਦੀ ਸੀ, ਖਾਸ ਤੌਰ 'ਤੇ ਜਦੋਂ ਰਾਊਂਡ ਦਾ ਵਿਕਟ ਆਉਂਦੇ ਸੀ ਨਾ, ਉਸ ਵੇਲੇ ਬੜੀ ਅੱਛੀ ਲਾਈਨ ਸੀ। ਫਿਰ ਕਟਰ ਬੜੇ ਅੱਛੇ ਸਮ ਟਾਈਮ ਇਹਨਾਂ ਦੇ ਕਰਦੇ ਸੀ। ਫਿਰ ਬੈਟਿੰਗ ਦੇ ਵਿੱਚ ਵੀ ਆ ਕੇ ਜਦੋਂ ਜ਼ਿਆਦਾ ਹੀ ਗੁੱਸਾ ਆ ਜਾਣਾ ਤਾਂ ਫਿਰ ਬੈਟਿੰਗ ਵੀ ਕਰਨੀ, ਲੇਕਿਨ ਬੈਟਿੰਗ 'ਤੇ ਕੰਪੈਰੇਟਿਵਲੀ ਐਜ਼ ਅ ਬੋਲਰ ਕਮਾਲ, ਜ਼ਬਰਦਸਤ ਬੈਟਸਮੈਨ, ਜ਼ਬਰਦਸਤ ਬੋਲਰ। ਮੋਹਨ ਬਾਈ ਬਾਕੀ ਤੁਹਾਡੀ ਗੱਲ ਠੀਕ ਹੈ, ਜਿਸ ਟਾਈਮ ਅਸੀਂ ਸਾਰੇ ਖੇਡਦੇ ਰਹੇ ਹਾਂ ਨਾ, ਹੋਰ ਮੁੰਡਿਆਂ ਦੇ ਵੀ ਕਿਰਦਾਰ ਆਈ ਤੁਹਾਡਾ ਨਹੀਂ ਮੈਂ ਅੱਗੇ ਪਿੱਛੇ, ਲੇਕਿਨ ਜਿਸ ਤਰ੍ਹਾਂ ਇੱਕ ਟੀਮ ਬਣਾ ਕੇ ਰੱਖਿਆ ਨਾ,
ਸਨ ਉਹ ਅਜੇ ਸ਼ਹਿਜ਼ਾਦ ਹੀ ਰੱਖਿਆ। ਦੂਜਾ ਇਹਨਾਂ ਦਾ ਇੱਕ ਹੋਰ ਸਟੈਲ ਹੁੰਦਾ ਟਾਸ 'ਤੇ ਵੀ, ਤੁਹਾਨੂੰ ਯਾਦ ਹੋਵੇ ਕਿ ਨਾ ਯਾਦ ਹੋਵੇ, ਵਿਕਟਰੀ ਦਾ ਨਿਸ਼ਾਨ ਉੱਤੇ ਥੱਲੇ ਬਣਾਉਣਾ, ਟਾਸ ਜਿੱਤਣਾ ਆ ਰਿਹਾ ਦੱਸਣਾ ਸਨ ਜਿੱਤਿਆ ਜਾ ਰਿਹਾ। ਇੱਕ ਵਾਰੀ ਵਿਕਟਰੀ ਦਾ ਨਿਸ਼ਾਨ ਉੱਤੇ ਹੋਵੇ, ਕਦੇ ਥੱਲੇ ਹੋਏ, ਸਾਨੂੰ ਸਮਝ ਆ ਜਾਂਦੀ ਹੈ ਹੁਣ ਕੀ ਹੋਇਆ। ਦੂਸਰਾ ਅਮੂਮਨ ਵੇਖਿਆ ਜਿੱਥੇ ਨਈਮ ਅਤੇ ਰਿਆਨ ਕੁੱਟ ਖਾਧੀ ਜਿਸ ਬੰਦੇ ਕੋਲੋਂ ਜ਼ਿਆਦਾ, ਉਹ ਆਊਟ ਉਸ ਬੰਦੇ ਨਾਲ ਅੱਜ ਸਜ਼ਾ ਹੀ ਕਰਦਾ ਹੈ। ਉਦੋਂ ਹੀ ਬਿਲਕੁਲ ਸਹੀ ਕਹਿ ਰਹੇ ਹੋ ਅਫਜ਼ਲ ਬਾਈ, ਇਹ ਸਾਨੂੰ ਉਦੋਂ ਹੀ ਪਤਾ ਲੱਗ ਜਾਂਦਾ ਸੀ ਜਦੋਂ ਇਹਨਾਂ ਨੇ ਗਰਾਊਂਡ ਦੇ ਵਿੱਚ ਟਾਸ ਕਰਨਾ ਅਤੇ ਇਸ਼ਾਰਾ ਕਰ ਦੇਣਾ ਕਿ ਲਓ ਜੀ ਹੁਣ ਅਸੀਂ ਕੀ ਕਰਨਾ, ਮਤਲਬ ਬੈਟਿੰਗ ਕਰਨੀ ਹੈ, ਬੋਲਿੰਗ ਕਰਨੀ ਹੈ। ਮੋਸਟਲੀ ਤਾਂ ਅਸੀਂ ਹਮੇਸ਼ਾ ਹੀ ਰਨ ਚੇਜ਼ਰ ਰਹੇ ਹਾਂ, ਅੱਛੇ ਚੇਜ਼ਰ ਰਹੇ ਹਾਂ। ਇਹਨਾਂ ਨੇ ਟਾਸ ਜਿੱਤ ਕੇ ਇਸ਼ਾਰਾ ਕਰ ਦੇਣਾ ਜੀ ਕਿ ਅਸੀਂ ਟਾਸ 'ਤੇ ਜਿੱਤ ਗਏ ਹਾਂ, ਅੱਗੇ ਤੁਹਾਨੂੰ ਸਮਝ ਆ ਹੀ ਜਾਣੀ ਹੈ ਕਿ ਤੁਸੀਂ ਕੀ ਕਰਨਾ। ਬਿਲਕੁਲ ਇਸੇ ਤਰ੍ਹਾਂ ਹੀ ਹੈ ਕਿ ਜਿੱਥੇ ਰਿਆਨ ਨੇ ਜਾਂ ਨਈਮ ਨੇ ਪਿੱਟ ਜਾਣਾ ਅਤੇ ਉਸ ਵੇਲੇ ਸਮਟਾਈਮ ਅਸੀਂ ਸਪੈਲ ਇਹਨਾਂ ਦਾ ਰਿਆਨ ਦਾ ਔਰ ਨਈਮ ਦਾ ਇਕੱਠਾ ਸਪੈਲ ਰੱਖੀਦਾ ਸੀ, ਯਾਨੀ ਕੰਜੈਕਟਿਵ ਦੋ ਦੋ ਓਵਰ ਇਹਨਾਂ ਨੇ ਕਰ ਜਾਣੇ, ਚਾਰ ਓਵਰ। ਲੇਕਿਨ ਅਗਰ ਇਹਨਾਂ ਨੇ ਦੇਖਣਾ ਕਿ ਅਗਰ ਵਿੱਚ ਰਿਆਨ ਨੂੰ ਲੱਗ ਗਈਆਂ ਤਾਂ ਫਿਰ ਇਹਨਾਂ ਨੇ ਖੁਦ ਵਿੱਚ ਆ ਜਾਣਾ ਸਪੈਲ ਦੇ ਵਿੱਚ ਔਰ ਵਰਾਇਟੀ ਯੂਜ਼ ਕਰ ਲੈਣੀ। ਜਾਂ ਬਹੁਤ ਜ਼ਿਆਦਾ ਮੈਚਿਸ ਇਹੋ ਜਿਹੇ ਸੀ ਜਿਹਨਾਂ ਦੇ ਵਿੱਚ ਇਹਨਾਂ ਨੇ ਉਹ ਹੀ ਬੰਦਾ ਜਿਹੜਾ ਇਹਨਾਂ ਨੂੰ ਕੁੱਟ ਰਿਹਾ ਹੁੰਦਾ ਸੀ, ਇਹਨਾਂ ਨੂੰ ਯਕੀਨਨ ਬਿਲਕੁਲ ਆਊਟ ਕਰ ਲੈਂਦੇ ਸੀ। ਮੂੰਗ ਵਿੱਚ ਮੈਚ ਆਈ ਅਤੇ ਰਿਆਨ ਅਤੇ ਨੇਮ ਕੁੱਟ ਖਾ ਰਹੇ ਹਨ ਉਸ ਕੋਲ ਅਮਰ ਜਾਫਰੀ ਕੋਲ, ਅਤੇ ਅੱਜ ਹੀ ਰਿਆ ਤਾਂ ਅੱਜ ਹੀ ਨਹੀਂ ਆਊਟ ਕੀਤਾ ਜੀ ਅਮਰ ਜਾਫਰੀ। ਬਿਲਕੁਲ, ਇਸ ਤੋਂ ਇਲਾਵਾ ਹਾਜੀ ਸਾਹਿਬ ਦੀਆਂ ਹੇਲਾਂ ਵਾਲੀ ਸਾਈਡ 'ਤੇ, ਚਰੁੰਡ ਵਾਲੀ ਸਾਈਡ 'ਤੇ ਬੜੀਆਂ ਅੱਛੀਆਂ ਅੱਛੀਆਂ ਪਰਫੋਰਮੈਂਸ ਨੇ ਬੋਲਿੰਗ ਦੇ ਵਿੱਚ। ਬਹੁਤ ਜ਼ਿਆਦਾ ਘੱਟ ਸਕੋਰ ਦੇਣਾ ਔਰ ਜਿਹੜਾ ਇਨਫਾਰਮ ਬੈਟਸਮੈਨ ਹੈ ਉਹਨੂੰ ਆਊਟ ਕਰਨਾ, ਇਹਨਾਂ 'ਤੇ ਖਤਮ ਸੀ। ਬਿਲਕੁਲ ਇਸੇ ਤਰ੍ਹਾਂ। ਇਸ ਤੋਂ ਇਲਾਵਾ ਆਪਣੇ ਗਰਾਊਂਡ ਦੇ ਵਿੱਚ ਚੱਕ ਵਸਾਵੇ ਦੇ ਨਾਲ ਬੜੀ ਲੰਬੀ ਕਾਉਂਟੀ ਸਾਡੀ ਰਹੀ ਹੈ, ਹਰ ਰੋਜ਼ ਹੀ ਤਕਰੀਬਨ ਹੋ ਜਾਂਦੀ ਸੀ, ਔਰ ਉਹਦੇ ਵਿੱਚ ਵੀ ਹਾਜੀ ਸਾਹਿਬ ਦੇ ਬੜੇ ਅੱਛੇ ਪਰਫੋਰਮੈਂਸ ਹੈ। ਸ਼ੋਏਬ ਤਾਂ ਤੁਹਾਨੂੰ ਪਤਾ ਹੈ ਉਸ ਵੇਲੇ ਹੀ ਸਾਹਮਣੇ ਆਇਆ ਉਹਨਾਂ ਨਾਲ, ਮੇਰਾ ਖਿਆਲ ਹੈ ਕਿ ਅਸੀਂ ਕੁਛ 3 ਤੋਂ 4 ਮਹੀਨੇ ਕੰਜੈਕਟਿਵ ਕਾਉਂਟੀ ਖੇਲੀਏ ਔਰ ਉਹਦੇ ਵਿੱਚ ਕੰਜੈਕਟਿਵ ਉਹ ਹਾਰਦੇ ਰਹੇ। ਫਿਰ ਜਦੋਂ ਫਾਈਨਲੀ ਇੱਕ ਵਾਰੀ ਜਿੱਤੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਡੇ ਨਾਲ ਕਾਉਂਟੀ ਖੇਲਣਾ ਖਤਮ ਕਰ ਦਿੱਤੀ। ਫਿਰ ਸ਼ੋਏਬ ਸਾਡੀ ਟੀਮ ਦੇ ਵਿੱਚ ਸ਼ਾਮਿਲ ਹੋ ਗਿਆ, ਉਹ ਉਸ ਤੋਂ ਬਾਅਦ ਫਿਰ ਉਹ ਸਾਡੇ ਨਾਲ ਬਹੁਤ ਜ਼ਿਆਦਾ ਕ੍ਰਿਕਟ ਖੇਲਿਆ। ਅਫਜ਼ਲ ਤੈਨੂੰ ਤਾਂ ਸਹੀ ਤਰ੍ਹਾਂ ਯਾਦ ਹੋਣਾ ਕਿਉਂਕਿ ਅਸੀਂ ਉਦੋਂ ਜਦੋਂ ਇਹਨਾਂ ਨਾਲ ਚੱਕ ਵਸਾਵੇ ਵਾਲੇ ਨਾਲ ਕਾਉਂਟੀ ਖੇਲੀ ਹੈ ਉਸ ਵੇਲੇ ਤੁਸੀਂ ਬਿਲਕੁਲ ਬਾਕਾਇਦਾ ਮੈਂਬਰ ਸੀ। ਬਿਲਕੁਲ ਇਸ ਤਰ੍ਹਾਂ ਹੀ ਹੈ, ਚੱਕ ਵਸਾਵੇ ਵਾਲੇ ਸਾਡੀ ਸ਼ੁਰੂ ਤੋਂ ਦਿਹਾੜੇ 'ਚ ਬੜੀ ਸਹਾਇਕ ਕਢਾਈ, ਅੱਲਾ ਉਹਨੂੰ ਹੋਰ ਦੇਵੇ। ਅਤੇ ਸਾਡੇ ਕੋਲ ਜਿਸ ਟਾਈਮ ਸਹੀ ਕਰਦੇ ਆ ਤਾਂ ਮੁਕੜੇ ਵਾਲੇ ਨੇ ਬੁਲਾ ਲੈਂਦੇ ਹੁੰਦੇ ਆ ਅਤੇ ਵੀ ਆ ਜਾਂਦੇ ਆ, ਹੁਣ ਅਸਾਂ ਇਤਕੀ ਜਿੱਤ ਜਾਣਾ, ਇਤਕੀ ਜਿੱਤ ਜਾਣਾ ਅਸਾਂ। ਸ਼ਹਿਜ਼ਾਦ ਕੇ ਬਾਰੇ ਮੈਂ ਯੇ ਮੈਂ ਕਹਿਤਾ ਚਲੂੰ ਕਿ ਸ਼ਹਿਜ਼ਾਦ ਕੇ ਸਾਥ ਮੈਨੇ ਕੁਛ ਅਰਸਾ ਖੇਲਾ ਜਬ ਇਸਨੇ ਗਰਾਊਂਡ ਮੈਂ ਯੇ ਔਰ ਜਾਵੇਦ ਮੇਰੇ ਖਿਆਲ ਮੈਂ ਔਰ ਤਾਰਕ ਔਰ ਆਰਫ ਨਈਮ ਯੇ ਐਸੇ ਯੰਗਸਟਰ ਥੇ ਜੋ ਇਕੱਠੇ ਗਰਾਊਂਡ ਮੈਂ ਆਉਣਾ ਸ਼ੁਰੂ ਹੋਏ ਔਰ ਸ਼ਹਿਜ਼ਾਦ ਇਨ ਸਭ ਮੇਂ ਸੇ ਨੁਮਾਇਆਂ ਥਾ। ਜਹਾਂ ਤੱਕ ਯਾਦ ਪੜਤਾ ਹੈ ਲੈਫਟ ਹੈਂਡ ਸੇ ਬੜੀ ਅੱਛੀ ਬਾਲਿੰਗ ਕੀਆ ਕਰਤਾ ਥਾ ਔਰ ਕਈ ਦਫ਼ਾ ਯੇ ਸਪਿਨਰ ਕੀ ਤਰ੍ਹਾਂ ਆਤੇ ਆਤੇ ਸਲੋ ਬਾਲ ਬੜੀ ਫਲਾਈਟ ਕੇ ਸਾਥ ਕਰਤਾ ਥਾ ਕਿ ਬੈਟਸਮੈਨ ਚਕਰਾ ਕੇ ਰਹਿ ਜਾਤਾ ਥਾ। ਨਾਇਨ ਮਿਹਨਤੀ ਪਲੇਅਰ ਜਿਸਨੇ ਬਾਅਦ ਮੈਂ ਵੀ ਬੜਾ ਨਾਮ ਕਮਾਇਆ। ਯਾਸਰ ਇਸ਼ਫਾਕ ਕੇ ਸਾਥ ਮੁਝੇ ਖੇਲਣੇ ਕਾ ਮੌਕਾ ਨਹੀਂ ਮਿਲਾ, ਇਸਕੋ ਸਿਰਫ ਮੈਨੇ ਦੋ ਚੱਕ ਜਨੂਬੀ ਮੈਂ ਵਾਲੀਬਾਲ ਖੇਲਤੇ ਹੋਏ ਦੇਖਾ ਹੈ, ਬੜੀ ਅੱਛੀ ਗੇਮ ਥੀ ਔਰ ਇਨਕੇ ਵਾਲਦ ਇਸ਼ਫਾਕ ਭਾਈ ਉਹ ਬੜੀ ਹਮਸੇ ਸ਼ਫਕਤ ਰੱਖਦੇ ਥੇ, ਉਹ ਵੀ ਬਹੁਤ ਅੱਛੇ ਪਲੇਅਰ ਥੇ ਫੁੱਟਬਾਲ ਕੇ, ਇੱਕ ਵੰਡਰਫੁੱਲ ਪਲੇਅਰ ਔਰ ਬੜੀ ਸ਼ਫੀਕ ਇਨਸਾਨ ਥੇ ਅੱਲਾ ਪਾਕ। ਹਾਂਜੀ ਸ਼ਹਿਜ਼ਾਦ ਸਾਹਿਬ, ਉਸ ਤੋਂ ਬਾਅਦ ਸਰ ਮੇਰੇ ਬੜੇ ਪਿਆਰੇ ਦੋਸਤ ਔਰ ਬੜੇ ਭਾਈ, ਬਹੁਤ ਆਲਾ ਪਲੇਅਰ ਸਰ ਅਸਲ, ਜਿਸ ਟਾਈਮ ਉਹਦੀ ਗੇਮ ਪੀਕ 'ਤੇ ਸੀ ਉਸ ਟਾਈਮ ਤੋਂ ਸਾਊਦੀ ਅਰਬ ਚਲੇ ਗਏ, ਜਿਸ ਟਾਈਮ ਉਹਦਾ ਹਲਕਾ ਜਿਹਾ ਜਿਸਮ ਹੁੰਦਾ ਸੀ ਉਸ ਟਾਈਮ ਫੁੱਲ ਆਪਣੇ ਬੋਲਿੰਗ ਫਾਰਮ ਦੇ ਵਿੱਚ ਆਉਂਦੇ ਸੀ, ਲੇਕਿਨ ਉਸ ਤੋਂ ਬਾਅਦ ਵੀ ਜਿਤਨਾ ਉਹਨਾਂ ਦੇ ਨਾਲ ਖੇਲੇ ਹਾਂ ਦੇਖੇ ਹਾਂ, ਸਾਡੀ ਉਹਨਾਂ ਨੇ ਸਰਪ੍ਰਸਤੀ ਕੀਤੀ ਹੈ ਔਰ ਬਹੁਤ ਆਊਟ ਕਲਾਸ ਗੇਮ, ਜਿਹੜੀ ਗੇਮ ਨਾਲ ਮੁਖਲਸ ਹੁੰਦੇ ਸੀ, ਵਿੱਚ ਓਵਰ ਵੀ ਆ ਕੇ ਕਰ ਜਾਣੇ, ਗੇਮ ਰੀਡ ਬਹੁਤ ਅੱਛੀ ਕਰਨੀ, ਬੈਟਿੰਗ ਵਿੱਚ ਵੀ ਹਿੱਟ ਕਰ ਜਾਂਦੇ ਹੁੰਦੇ ਸੀ ਥੱਲੇ ਆ ਕੇ, ਔਰ ਸਪੈਸ਼ਲੀ ਕ੍ਰੈਡਿਟ ਉਹਨਾਂ ਦਾ ਜਿਹੜਾ ਗੇਮ ਜਿਹੜੀ 2000 ਤੋਂ ਬਾਅਦ ਅਗਰ ਕੋਈ ਬੰਦਾ ਕ੍ਰੈਡਿਟ ਲਵੇ ਗੇਮ ਦਾ ਥਰਡ ਈਰਾ ਬਿਲਡ ਕਰਨ ਦਾ, ਤਾਂ ਹਾਜੀ ਸ਼ਹਿਜ਼ਾਦ ਸਾਹਿਬ ਨੇ ਸਰ ਸਾਰਿਆਂ ਨੂੰ ਯੂਨਾਈਟ ਕਰਨਾ, ਸ਼ੁਮਾਲੀ ਜਨੂਬੀ ਹੈ ਅਸੀਂ ਉਦੋਂ ਛੋੜ ਕੇ ਚਲੇ ਗਏ ਸੀ, ਉਸ ਤੋਂ ਬਾਅਦ ਉਹ ਅਲੈਦਾ ਅਲੈਦਾ ਹੈ ਆਪਣੇ ਆਪਣੇ ਖੇਲਣ ਲੱਗ ਗਿਆ ਸੀ, ਉਹਨਾਂ ਨੂੰ ਦੁਬਾਰਾ ਲਿਆਂਦਾ, ਲੜਕਿਆਂ ਨੂੰ ਬਿਲਡ ਕੀਤਾ, ਉਹਨਾਂ ਨੂੰ ਪੋਲਿਸ਼ ਕੀਤਾ, ਉਹਨਾਂ ਨੂੰ ਯੂਨਾਈਟ ਕੀਤਾ, ਇਹ ਹਾਜੀ ਸ਼ਹਿਜ਼ਾਦ ਸਾਹਿਬ ਦਾ ਕ੍ਰੈਡਿਟ ਹੈ ਸਰ।
बहुत शुक्रिया शहजाद भाई सर हैदरी ली थोड़ी कंट्रीब्यूशन का तुसी सानू प्राउड फील तुसी करवाया और थोड़ी बहुत सर्विसेज ने सर असी तुहानू सलाम पेश कर दें भाई जान। शहजाद भाई दी परफॉर्मेंसेस जिहड़ियां ने वो भी एक्सप्लेन करने लिए मैसेज एक तो ना काफ़ी होंगे सर लेकिन वो दिन है वो मुनासबत के नाल मकसद यही होंगे कि उन्होंने सलाम पेश करना उन्होंने ट्रिब्यूट पेश करना और उनकी सर्विसेज का शुक्रिया अदा करना अदरवाइज वो एक मैसेज वाले तो नहीं उन्होंने कंट्रीब्यूशन बहुत ज़्यादा ने भाई बाद भी जो खेले ने लेटर पाकिस्तान जो भी बहुत अच्छा टाइम उन्होंने रहा बॉलिंग भी की उन्होंने बैटिंग भी की है मैचेस मैनू नहीं मैच बाय मैच याद नहीं होंगे लेकिन हर जगह पर आके अपना कंट्रीब्यूट करते सब तो बड़ा क्रेडिट है कि उन्होंने भाई अच्छे तरह जो थर्ड ईरा बिल्ड किया है ना उस मेन मेन करैक्टर जो हाजी शहजाद साहब ने अगर जो बाद लड़के खेले ने और उन्होंने इंजॉय बड़ा कराया उन्होंने आपस प्यार मुहब्बत इखलाक तमीज ग्राउंड का डिसिपलिन सिखाया उन्होंने उन्होंने ग्रेट सर्विसिज ने सर मैसेज का मकसद सिर्फ उन्होंने सलाम पेश करना उन्होंने ट्रिब्यूट देना और जनाब बहुत मशहूर है जनाब मैं ग्रुप वाले का कि उन्होंने जनाब इतनी सानू इज्जत दी और साढ़े वास्ते दिन महसूस किया और सारे भरावान ने जिस तरह मुहब्बत का इजहार किया स्पैशली भाई अरशद सीनियर विचों हाजी अमजद साहब भाई रियाज हाजी शाहद साहब हाजी इमरान साहब इन्होंने सारे का मैं बड़ा मशहूर हाँ कि ये मेरे उस सीनियर प्लेयर ने जिन्हें पहला टर्नोल मैं खेलिया और इन्हों की मुहब्बत का इन्होंने इस कदर का कि जी मैंने की उन्होंने और मैंने इन्ना इज्जत दी मैं बहुत मशहूर हाँ जनाब ये जिंदगी के कुछ चंद लम्हे ही होंगे ने कि मेरे वास्ते भी ये बड़े खुशगवार लम्हे ने कि जेडे जनाब के और उस तो बाद जनाब मेरे दूसरा टर्नोल से जिद मैं आके नईम साउथ अफ्रीका खास तौर पर जवेद वसी साहब शुभान अरशद वली मोहन भाई रियान भाई यासर शफाक साहब राहत बशीर मियाँ अली रजा सज्जाद शाह साहब और अमेर भाई अफजाल मेहदी साहब इन्हों वक्त गुजारिया भाई बिशारत सगीर के जिस टाइम मैं दोबारा असी क्रिकेट शुरू की है और इन्होंने नाल असी दोबारा किले इकट्ठे हुए हैं मैंने याद है कि फ्लड लाइट का टूर्नामेंट से वासू में तो असी जाना सी तो मैं गया इन्हों लैने वास्ते सारे इन्होंने बड़ी मेहरबानी के सारे मेरे नाल आए और असी जाके बादशो मैं टूर्नामेंट भी खेलिया और जिस तरह जनाब जवेद वसी साहब ने नईम भाई ने यासर ने और अपना रियान ने मून भाई ने सारे ने जिस तरह गल्लां कीतियां जिहड़ी मुहब्बत दित्ती है जी मैं बहुत मशहूर इन्हां सारिआं दा इन्हां छोटे वीरां दा बड़ी मेहरबानी नाल बहुत शुक्रिया बड़ा मशहूर है मैं इन्हां दा कि इन्हां मेरी इतनी हौसला अफजाई की और गुजरे दिनों नूं बड़े सुनहरी लफ्जा नाल याद किया एक प्लेयर वास्ते इन्ना ही बड़ा हुंदा है क्योंकि अच्छे लफ्जा नाल याद कर ले और मेरे भरावान ने जिस तरह मैंने अप्रीशिएट किया है और वो गए वक्त नूं मेरे नूं ग्राउंड में मेरी बड़ी इज्जत की हर बंदे ने ग्राउंड में भी यकीन जानो मेरी बड़ी इज्जत की मैं इन्हां दा बड़ा ममनून हाँ बड़ा मशहूर हाँ कि अगर बड़ी कोई बड़ी साइड भी आई है तो मैं इन्होंने अगर छे पिया या मिसफील्ड की तो गुस्से नाल भी इन्होंने बोलिया तो इन्होंने सिर सट के जी हाजी साहब ठीक है सर जी ऐसा ही किया मैंने बहुत मेहरबानी वीरो बहुत शुक्रिया अल्लाह ताला तो अनुसार अपने माए रखे आमीन हाजी शहजाद साहब मैं अगर तुहाडे बारे मैसेज करता रहा पिछले टाइम शायद पढ़े ने कि नहीं तो एक गल तुहाडी अजे तक याद रहती सन वो टॉस जितने हारने तो बाद विक्टरी का निशान बनाना जिहड़ा नहीं वो बड़ा तुहाडा ज़हन च रहिंदा साढ़े अस्सलाम वालेकुम हज साहब की हाल चाल है ठीक ठाक हो से ठीक है उम्मीद कर दें कि तुम ठीक ठाक हो गए काम शाम ठीक हो गए अल्लाह ताला सानू सेहत दवे तंदुरुस्ती दवे और हर काम च कामयाबी अता फरमाए हज साहब मेरे को तो यकीन करो कि वर्ड्स नहीं है कि मैं की कहवा क्योंकि असी थोड़े अंडर खेले और जिन्ना प्यार यकीन करो थोड़े को मिले क्रिकेट और बड़ा तुम इकट्ठा करके सब नू खिलाना और बड़े तरीके ना खिलाना यकीन करो हाले भी याद है और दिल च बस दे ते मतलब मैं थोनू कहा कि मेरे को वाकई अल्फाज नहीं है कि जिनी मैं थोनू जिन्ना तुसी अपना किरदार अदा किया है वो मेरे को अल्फाज नहीं है और यकीन और दूसरी गल ये कि थोड़ा तरीकाकार बड़ा अच्छा सी और कभी तुसी डांटना भी है तो कभी गुस्सा नहीं सी आया चेहरे पर और बड़े तरीके ना तुसी समझाना और थोड़ी बहुत ज़्यादा खिदमात ने जी
इस क्लब वास्ते, क्योंकि एक ही बैच सी जड़ा सी बड़ा अच्छा खेले हैं, मून, रेहान, राहत, नईम, छोटा नईम, तुसी, जवेद साहब, असी खेले और बड़ा ज़बरदस्त इकट्ठे होके खेले और बड़े बड़े टूर्नामेंट असी विन किए, काउंटियां विन कीतियां और बड़ा इंजॉय किया थोड़े अंडर ना असी। ते सर बहुत बहुत शुक्रिया, बहुत मेहरबानी थोड़ा इन्ना प्यार देने तो, और दूसरी प्रैक्टिकल लाइफ से भी तुसी सानू बहुत कुछ सिखाया, बहुत कुछ समझाया। जी यासर भाई, जनाब मैंने जनाब ये तो थोड़िया मफ्ता ही ने सिर्फ के जड़ा मम्मी इन्ना लंबा अरसा चल गया, ये थोड़ी मफ्ता और थोड़ा टैलेंट सी सारियां दा यकीन जानो कि मेरी खुशनसीबी है कि मैनू इतने अच्छे टैलेंटेड लड़के सारे मिले, इतने अच्छे प्लेयर मिले कि जिन्होंने वाकई अपना लोहा मनाया हर ग्राउंड विच। और खुशी इस गल की होंगी है कि असी अगर छोटे जे प्लेटफार्म तो शुरू किया ना जी, कि छोटे छोटे टीमों तो खेलना शुरू किया, तो असी बादशो फिर मुस्ती का भी मुकाबला किया हलन जन्नत सिकरे मुस्ती भाई, तो उन्हें क्या जमशेद डीपी वर गए, हमाइयों वर गए, उस तो बाद जाफरी वर गए, इन्हों सारे असी कराना जी तीरी का नाच नचाया। तो यकीन जानो कि सैट से मैं तो की इनू मोटिवेट किया या मैं इनू की पालिश किया, जरा नईम ने किया, नईम खालिद ने, तो जिस तरह जेडे जेडे जगह पर खेल के आए और जिस जिस तरह से टूर्नामेंट जीते है, मैं ना क्या बात है। तो दुआ होना कि अल्लाह ताला जरा ना जी फिर वो मुकाम दे आदरी नू, ग्राउंड की हम कोशिश कर रहे सारे दोस्त मिल के, तो अल्लाह करे वो हो जाए और फिर एक दफ़ा आदरी के प्लेयर इकट्ठे हो, फिर एक दफ़ा दो चक तो रूज आए क्रिकेट का। जी अफजाल भाई ममनून मशकूर थोड़ा जनाब, मैं बस वो मैसेज करता करता कोई दो चार होर भी काम करता पैसे तो मेरे जहन चो नाम निकल गया, मैं हूँ दोबारा मैसेज सुनया अपना। तो अफजाल भाई थोड़ी मुहब्बत असं किस तरह भूल सकते हैं, की कहते तो एवरग्रीन तुम साढ़े प्लेयर हो बादशो और थोड़ी खास तौर पर यकीन जानो बैटिंग का अक्सर ना तस्करा भी करते रहे असं नईम नाल हरियाणा ना, पहले भी गपशप होंगी सी ग्रुप बनाने तो पहले ना, मैं ना अफजाल भाई की एक क्वालिटी है कि उन्होंने अगर ओपनर टोरिया ना जिते भी टोरिया है उन्हें बाद दो या त्रै बाल उन्हें हद एक ओवर खेलना है तो अपने ना 600 का स्ट्राइक रेट रख के ना जी उन्हें अपने चंद हिटा करनिया तो वापस। तो मैं वाहद प्लेयर है कि जिन्हों लालच नहीं हूँ कि मैं लंबी ना खेडा, मैं मिसिंग करा या इंज करा, वो जी अपनी मखसूस गेम से ना जी एक दो ओवर की भाई बड़े अच्छे तरीके खेलते सन। और खास तौर पर इतने गली में कभी फील्डिंग भाई करता हूँ सी हरियाणा की गेंदा तो कड़े कैच आने और भाई ने कैच फड़ने दायरे में, मैं ना क्या बात है अफजाल भाई, अज भी वो याद आनी थोड़िया गल्ला जनाब। जी पहले मैं अपनी कुछ याददाश्त शेयर करना चाहता शहजाद भाई के हवाले नाल, उन्हां नाल क्रिकेट खेली है और तकरीबन बानवे तो बाद 93-94 च साढ़े नाल टीम का हिस्सा सी, बहुत अच्छे बॉलर सी, वो आए हैं साढ़े उस वक्त खेल रहे सी, इश्तियाक भाई भी खेल रहे सी, रियाज साहब सी, मैं खेल रहा सी, राणा तस्नीम साहब सी और तसवर साहब सी, एक अच्छा साडा जड़ा ना बॉलिंग ग्रुप सी, शहजाद साहब भी उस शामिल होए और इन्हों के टैलेंट नूं देखदे होए बिल्कुल जिस तरह के उस वक्त के सीनियर्स का मोटिव हुंदा सी कि जी असी नए यंगस्टर जिहड़े आ प्रमोट करने, शहजाद भाई नूं बिल्कुल उस वक्त इन्हों के टैलेंट नूं मद्देनज़र रखदे होए मौका दिता और इन्होंने अपना टैलेंट फिर साबित किया कि अच्छे प्लेयर हैं। फिर इन्ह की ज़्यादा यूटिलाइजेशन जी है उस वक्त हुई जिस टाइम रियाज भाई भी बाहर चले गए है, इश्तियाक भाई भी छोड़ गए और लैफ्ट हैंडर साढ़े को बालर नहीं सी है, तो उस वक्त फिर उस वक्त की जोड़े भी असी टीम के मैनेजमेंट के सके या टीम के सीनियर से उन्होंने शहजाद साहब को मौका दिता है बहुत अच्छे तरीके और इन्होंने उस मौके को बहुत अच्छी तरह प्रूव किया है। बॉलिंग एक्शन इन्हों का अगर मैं किसी इंटरनेशनल प्लेयर न मिलाव कि जिस तरह अजकल है ज़हीर खान इंडिया का एक बॉलर होया ना ज़हीर खान उस दे नाल इन्हों का मिलता जुलता बॉलिंग एक्शन से जंप लैके बाल कराते और उस दे आ रही ज़्यादा इन्हों की जिहड़ियां बाल है और मिडल और आफ ते पै के और बाहर की तरफ निकल दिया सी आफ स्टंप की तरफ, बहुत अच्छे बॉलर से और इन्होंने बहुत सारी कंट्रीब्यूशन की बॉलिंग के लिहाज ना, लेकिन मेन जड़ा इन्हों का जो अच्छी चीज़ लगी सी
कि इन्हें थोड़ा जहा बैटिंग का पोटेंशियल सी और मैं ही वह बंदा है जिन्होंने इनू ओपनर भी भेजा शहजाद भाई साहब न और इन्होंने बतौर ओपनर जेडे अच्छी बैटिंग की। इन्हों जिस वक्त इस वास्ते भेजा सी क्योंकि रियाज साड़ा चला गया सी तो साढ़े को बहुत ज़्यादा अग्रैसिव जिस तरह रियाज खेलता सी उस तरह ओपनर नहीं सी है। शहजाद मैं चांस दिता उस वक्त मैं कैप्टन सी मैं और अरशद भाई ही कैप्टन सीगे और इन्होंने बहुत तेज़ जरा इनिंग खेली और एक टाइम ऐसा है शहजाद याद होएगा नाल साथियों भी याद होएगा यह एक इन्होंने बारे मशहूर हुई सी चंगा डंडा बंद है कि जाने ही इन्होंने तेज़ हिटिंग करनी दो खेलनी आई कोई 8-10 बाल ही बतौर ओपनर 10-12-14 बाल खेलनिया तो 4-5 छक्के यानी उन्होंने अगलिया की बॉलिंग लाइन में तहस नहस कर देना और असी बदकिस्मत इस लिहाज न हैदरी वाले होए और यह बाहर चले गए से रोज़गार का मामला से बाहर तो फिर साढ़े बहुत व्डे व्डे ग्रेट प्लेयर्स भी उस वक्त गए तो शहजाद बाहर चले गए से वरना अगर यह कंटिन्यू रख दे तो जेड़े साढ़े टॉप दे आलराउंडर बने हैं जिन्हें इश्तियाक भाई का नाम है रियाज भाई का नाम है राणा तस्नीम का नाम है तो इन्हों का नाम भी जिस सारे फ्रिस्त होंगे उन्होंने लिस्ट टॉप दे आलराउंडर नाम से कि और क्योंकि लैफ्ट हैंडर बॉलर से तो ज़्यादातर यही समझ रहे थे कि शायद है लैफ्ट हैंडर बैट्समैन से नहीं जी राइट हैंडर बैट्समैन से और बहुत अच्छे बैट्समैन से और क्लीन हिट करने वाले चो सी जिस तरह मतलब विकेट नू छोड़ के और बहुत क्लीन हिट करते थे और यह एक दलेर बैट्समैन की निशानी होंगी है कि विकेट नू ओपन करके और स्ट्रोक खेलना क्रॉस नहीं सी खेलते बाद बिल्कुल इन्हों दे जितने भी इन्हों नू याद होंगे इन्हों दे छक्के या लॉन्ग ऑफ ते लॉन्ग ऑन ते और मिड विकेट वाली साइड ते सी क्रॉस नहीं सी खेलते यह खूबी सी और यह बहुत घट बैट्समैन इन्हों की खूबी होंगी है शहजाद साहब च है सी बस अगर वो ना जाते बाहर तो बिल्कुल जी रियाज तो बाद एक साड़ा ऐसा बैट्समैन होना सी कि जिहड़ा अटैक बॉलर भी बॉलिंग भी करता होना सी और ओपन विन करता होना सी वो टैलेंट सी अपने टैलेंट नू प्रॉपर यूटिलाइज़ नहीं कर सके चलो रोज़गार के मामला सी बाहर चले गए पर कैफ जी स्पोर्ट्समैन सी इन्होंने क्रिकेट च भी अच्छी खिदमात दितियां हाकी च भी अच्छी खिदमात दितियां और उस तो बाद जी और जिस तरह कहिंदे आ ना कि हैदरी क्रिकेट नू दोबारा जिंदा करने वाले शहजाद भाई हैं और इन्हां दी इस खूबी की वजह तो साढ़े जितने भी सीनियर्स हैं उन्हां नालों इन्हां दा कद उच्चा हो जाता है कि ख़त्म हुई हुई गेम नू दोबारा इन्होंने शुरू किया। सलूट है जी शहजाद भाई और शहजाद भाई कह रहे थे कि जी आखिर ते चंद प्लेयर नू सलूट करांगे बिल्कुल जी आखिर ते इंशाल्लाह जिन्हां नू भी सलूट होने हैं उन्हां चों काफ़ियां दे नाम होणगे लेकिन मैं पहले जी शहजाद भाई नू सलूट करदा कि जिन्होंने ख़त्म हुई हुई हैदरी क्रिकेट क्लब नू दोबारा चालू किया जी शहजाद भाई ग्रेट हो तुसी जी अस्सलाम वालेकुम। हाँ जी नहीं भाई जनाब बहुत शुक्रिया इस मोहब्बत का इस प्यार का जनाब बहुत शुक्रिया नहीं भाई ये सारा कोई थोड़े को सीखा सी ना कि कोई थोड़ा अरसा कोई थोड़ी शफकत नसीब हुई सानू कोई थोड़ा अरसा खेलिया थोड़े नाल भाई रियाज नाल या भाई अरशद नाल तो थोड़े बड़िया को सीखा सी कि जूनियर को किस तरह नाल लैके चलना है तो मैं अगे भी गल की कि मेरी गुड लक सी कि सारे लड़के जोड़े से माशाला इन्हें बहुत ज़्यादा टैलेंट से जिदा भी तुम नाम लै लो भाई बशारत का लै लो सुगीर का लै लो मून भाई तो वो एक लैजेंड प्लेयर मिले ना जी सानू कि वह की कहें होंगे कि वन मैन शो यार रियान भाई वो बॉलर मिले कि जेन्युइन बॉलर जवेद वसी साहब मेरे नाल सन नईम भाई मेरे नाल सन गो कि मैं वो की खेलना सी कि असी तो अपना हम वक्त गुजार चुके से 36-7 ईयर एज हो गई से उस टाइम से किस टाइम दोबारा क्रिकेट शुरू की है तो इन्हों लैके चले हैं ना वो स्टैमिना से ना वो बाडी रह गई सी भाई लेकिन यह है कि इन्होंने लड़किया ने जिस तरह मेहनत की और जिस तरह असी कह लो कि ना अपने पूरे इलाके यकीन जानो अपना गलोहा बनवाया कि उन्हें क्या जोड़ी डोका सब यह रह गई टीम इस पास या मराला या हेलां उस तो बाद अपना इधर सुहावा सुहावा बड़ा वाला टूनामेंट हों और यकीन विन तो असं नहीं कर सके मेरे दौर में लेकिन यह है कि असं फाइनल तक हर टूनामेंट उन्होंने असं गए हैं उन्होंने मनाया असं उन्होंने बड़ी वो सैड से PNT जो अपनी किन्नी बार धोता असं
ਅਤੇ ਇਹ ਸਾਰੀਆਂ ਤੁਹਾਡੀਆਂ ਮੁਫਤਾਂ ਜਨਾਬ, ਇਹ ਸਾਰਾ ਤੁਹਾਡਾ ਖਲੂਸ ਹੈ ਭਰਾਵਾਂ ਦਾ। ਔਰ ਅਗਲੇ ਛੋਟੇ ਸੀ ਇਹਨਾਂ ਦਾ, ਤਾਂ ਮੈਂ ਜਿੰਨਾ ਕਹਿ ਲਓ ਉਤਨਾ ਮਮਨੂਨ ਹੈ ਕਿ ਜਿੰਨੀ ਇਹਨਾਂ ਨੇ ਮੇਰੀ ਇੱਜ਼ਤ ਕੀਤੀ, ਜਿਤਨਾ ਇਹਨਾਂ ਨੇ ਮੈਨੂੰ ਹਰ ਕਿਸਮ ਦਾ ਸਪੋਰਟ ਕੀਤਾ। ਅਸੀਂ ਸਿਰਫ ਇਹਨਾਂ ਨੇ ਗਾਈਡਲਾਈਨ ਦਿੱਤੀ ਔਰ ਇੱਕ ਯੂਨਿਟੀ ਬਣਾਈ ਕਿ ਯਾਰ ਸਾਡੇ ਤੋਂ ਬੜੇ ਕਿਹੜੇ ਸੀ, ਉਹ ਐਸਾ ਖੇਡਦੇ ਸੀ ਔਰ ਇੱਕ ਨਾਮ ਸੀ ਸਾਡਾ। ਇਕੱਲੇ ਇਕੱਲੇ ਖੇਲਾਂਗੇ ਤਾਂ ਕੋਈ ਨਾਮ ਨਹੀਂ ਹੈ ਕਿ ਹੁਣ ਜ਼ਿਕਰ ਕਰਨਾ ਅੱਛਾ ਤਾਂ ਨਹੀਂ ਲੱਗਦਾ ਕਿ ਜੇ ਅਸਾਂ ਫੁੱਟਬਾਲ ਦੇ ਵਿੱਚ ਮਿਸਾਲ ਬਣੇ ਨੇ। ਅਤੇ ਹੈ ਸਨ ਕੋਈ ਐਸੀਆਂ ਪ੍ਰੋਬਲਮਾਂ, ਲੇਕਿਨ ਇਹ ਹੈ ਕਿ ਉਹ ਅੱਲਾਹ ਤਾਲਾ ਦੇ ਕਰਮ ਨਾਲ ਅਸੀਂ ਉਹਨਾਂ ਨੂੰ ਫਿਲ ਫੋਰ ਹੀ ਉੱਥੇ ਡੱਕ ਲਈ ਅਰਸ਼ਿਆ ਔਰ ਅਸੀਂ ਆਪਣੇ ਇਸ ਯੂਨਿਟ ਨੂੰ ਟੁੱਟਣ ਨਹੀਂ ਦਿੱਤਾ। ਮੇਰੇ ਨਾਲ ਜਵੇਦ ਵਸੀ ਸਾਹਿਬ, ਖਾਲਦ ਨੇਮ ਸਾਹਿਬ, ਇਹਨਾਂ ਦਾ ਬੜਾ ਜਿਹਾ ਕਿਰਦਾਰ ਹੈ ਇਹ ਸਾਰੇ ਬੱਚਿਆਂ ਨਾਲ ਲੈ ਕੇ ਚੱਲਣ ਦਾ। ਅਤੇ ਜਨਾਬ ਤੁਸੀਂ ਇਹ ਜਿਹੜਾ ਸਲੂਟ ਕੀਤਾ, ਸ਼ਰਮਿੰਦਾ ਨਾ ਕਰੋ, ਤੁਸੀਂ ਬੜੇ ਭਾਈ ਹੋ। ਕੀ ਕਹਿੰਦੇ, ਅਸੀਂ ਤੁਹਾਨੂੰ ਸਲੂਟ ਕਰਦੇ ਹਾਂ, ਅਸੀਂ ਤੁਹਾਨੂੰ ਉਹ ਸਲੂਟ ਪੇਸ਼ ਕਰਦੇ ਹਾਂ ਕਿ ਜਿਤਨਾ ਅਰਸਾ ਨਹੀਂ ਭਾਈ ਤੁਸੀਂ ਕ੍ਰਿਕਟ ਖੇਲੀ ਔਰ ਜਿਤਨਾ ਲਾਮ ਫਿਰ ਜਿਹੜਾ ਤੁਸੀਂ ਖੇਲਿਆ ਔਰ ਜਿਤਨਾ ਗ੍ਰੇਟਨੈਸ ਹੈ ਤੁਹਾਡੇ ਵਿੱਚ, ਕਿ ਯਕੀਨ ਜਾਣੋ ਮੈਂ ਨਾ ਉਹ ਨਾ ਕਾਬਲੇ ਬਿਆਨ ਹੈ। ਅਸਲਾਮ ਅਲੈਕੁਮ ਵਰਹਿਮਤੁਲਾਹ ਵਬਰਕਾਤੁ। ਅੱਜ ਦਿਨ ਹੈ ਜੀ ਨੇਮ ਬਾਈ ਦਾ, ਜੀ ਸ਼ਹਿਜ਼ਾਦ ਸਾਹਿਬ ਦਾ, ਯਾਸਰ ਬਾਈ ਦਾ, ਉੱਤੇ ਮੈਂ ਜ਼ਿਕਰ ਕਰ ਚੁੱਕਿਆ ਹਾਂ ਯਾਸਰ ਬਾਈ ਅਤੇ ਨੇਮ ਬਾਈ ਦਾ। ਅੱਜ ਸ਼ਹਿਜ਼ਾਦ ਸਾਹਿਬ ਦਾ ਵੀ ਜ਼ਿਕਰ ਕੀਤਾ, ਲੇਕਿਨ ਸ਼ਹਿਜ਼ਾਦ ਸਾਹਿਬ ਦੀ ਨਾ ਇੱਕ ਇੰਜ ਮੈਨੂੰ ਯਾਦ ਆਈ ਹੈ, ਮੇਰੀ ਮੈਮਰੀ ਥੋੜ੍ਹੀ ਜਿਹੀ ਪਿੱਛੇ ਹੈ 2 ਘੰਟੇ, ਯਾਨੀ ਕਿ ਮੌਕੇ 'ਤੇ ਗੱਲ ਯਾਦ ਨਹੀਂ ਆਉਂਦੀ, ਗੱਲ ਬਾਅਦ 'ਚ ਯਾਦ ਆਉਂਦੀ ਮੈਨੂੰ। ਅਤੇ ਅੱਜ ਸ਼ਹਿਜ਼ਾਦ ਸਾਹਿਬ ਦੀ ਇੱਕ ਸ਼ਾਨਦਾਰ ਇੰਜ਼ਾਂ 'ਚੋਂ ਇੱਕ ਇੰਜ਼ ਹੈ ਬੈਟਿੰਗ ਦੀ, ਜੋੜੀ ਦਾ ਗਰਾਊਂਡ ਹੈ ਕਬਰਸਤਾਨ ਦੇ ਨਾਲ, ਉੱਥੇ ਟੂਰਨਾਮੈਂਟ ਦਾ ਮੈਚ ਸੀ, ਗਲਬਨ ਸੈਮੀਫਾਈਨਲ ਸੀ, ਮੈਚ ਸੀ ਪਾਣੇ ਵਾਲੀ ਦੀ ਟੀਮ ਨਾਲ। ਅਤੇ ਉਹ ਓਪਨ ਸਾਈਡ ਸੀ, ਤਕਰੀਬਨ ਲੋਕਲ ਟੂਰਨਾਮੈਂਟ ਸੀ, ਲੇਕਿਨ ਉਹ ਓਪਨ ਸੀ ਲੜਕੇ ਨਾਲ, ਪਰ ਮਿੱਠਾ ਖੂਹ ਹੈ, ਜੁਕਾਲੀਆਂ ਹੈ, ਪਹਾੜਿਆਂ ਵਾਲੀ ਹੈ, ਯਾਨੀ ਕਿ 3-4 ਪਿੰਡਾਂ ਦੇ ਨਾ ਮੁੰਡੇ ਇਕੱਠੇ ਸੀ। ਉਹਨਾਂ 'ਚੋਂ ਨੇਮ ਬਾਈ ਸਾਊਥ ਅਫਰੀਕਾ ਵਾਲੇ ਸ਼ਾਇਦ ਜਾਣਦੇ ਹੋਵੇ, ਇੱਕ ਸੈਫੀ ਮੁੰਡਾ ਸੀ ਪਹਾੜਿਆਂ ਵਾਲੀ ਦਾ। ਅਤੇ ਆਖ ਸਾਰੇ ਹੀ ਆਊਟ ਹੋ ਗਏ ਸੀ, ਤਕਰੀਬਨ ਆਖਰੀ ਜੋੜੀ ਸੀ, ਜਿਹਨਾਂ 'ਚੋਂ ਇੱਕ ਜਨੂਬੀ ਚੱਕ ਦਾ ਮੁੰਡਾ ਰਹਿ ਗਿਆ ਸੀ ਰਾਣਿਆਂ ਦਾ, ਹੁਣ ਨਾਮ ਨਹੀਂ ਮੈਨੂੰ ਯਾਦ ਉਹਦਾ। ਅਤੇ ਇੱਕ ਸਾਡੇ ਪਿੰਡੋਂ ਆਫਤ ਮੁਬੱਸ਼ਰ ਹੈ, ਜਮਾਤ ਵੀ ਕਰਾਉਂਦਾ ਮਾਝਾ 'ਚ, ਆਦੀ ਅਰਸ਼ਾ ਸਾਹਿਬ ਜਾਣਦੇ ਹੋਣੇ ਉਹਨੂੰ, ਯਾਨੀ ਕਿ 2 ਲੜਕੇ ਰਹਿ ਗਏ ਸੀ। ਅਤੇ ਤੀਸਰੇ ਆਈ ਸਾਹਿਬ ਆਣ, ਆਈ ਸਾਹਿਬ ਦੀ ਵਾਰੀ 'ਤੇ ਅਸੀਂ ਉਸ ਟਾਈਮ ਮੂਨ ਬਾਈ ਜਾਂ ਸ਼ੁਏਬ, ਯਾਸਰ, ਪਾਜੀ ਬਿਸ਼ਾਰਤ, ਸਗੀਰ ਆਊਟ ਹੋਣ, ਫਿਰ ਹੀ ਆਈ ਸਾਹਿਬ ਦੀ ਵਾਰੀ ਆਉਂਦੀ ਹੁੰਦੀ ਸੀ। ਅਤੇ ਉਹ ਜ਼ਿਕਰ ਇਸ ਤਰ੍ਹਾਂ ਕਿ ਆਖਰੀ 3 ਓਵਰ ਮੇਰਾ ਖਿਆਲ ਗਲਬਨ 55-60 ਸਕੋਰ ਚਾਹੀਦਾ ਸੀ, ਜਿਹੜਾ ਆਜ ਸਾਹਿਬ ਨੇ ਕਮਾਲ ਦੀ ਬੈਟਿੰਗ ਕਰਕੇ ਨਾ, ਉਹ ਜਿਹੜਾ ਸੈਫੀ ਮੁੰਡਾ ਸੀ ਬੜਾ ਫਾਸਟ ਬਾਲਰ ਸੀ, ਆਪਣੇ ਪਹਾੜਿਆਂ ਵਾਲੀ ਦਾ ਸਟਾਰ ਸੀ, ਠੀਕ ਹੈ, ਉਸ ਨੂੰ ਜਿਹੜਾ 5 ਛੱਕੇ 4 ਜਾਂ 5 ਇੱਕ ਓਵਰ 'ਚ ਮਾਰੇ ਸੀ, ਫਿਰ ਇੱਕ ਓਵਰ ਉਹਦਾ ਰਹਿੰਦਾ ਸੀ ਅਤੇ 2 ਛੱਕੇ ਫਿਰ 3 ਮਾਰੇ ਸੀ, ਯਾਨੀ ਕਿ ਉਹ 3 ਓਵਰਾਂ ਦੀ 1 ਬਾਲ ਰਹਿੰਦੀ ਸੀ ਅਤੇ ਅਸੀਂ ਮੈਚ ਜਿੱਤ ਗਏ ਸੀ। ਜਾਂ ਗਲਬਨ 55-60 ਸਕੋਰ ਸੀ, ਤੁਸੀਂ ਆਊਟ ਹੋਇਆ ਸੀ, ਫਿਰ ਮੈਂ ਆਪਣਾ ਰਿਹਾਨ ਬਾਈ ਗਏ ਸੀ, ਤੁਸੀਂ ਆਊਟ, ਤੁਸੀਂ ਤਾਂ ਰਿਹਾਨ ਬਾਈ ਖੜੇ ਸੀ ਤੇ ਤੁਸੀਂ ਆਊਟ ਹੋਏ, ਫਿਰ ਮੈਂ ਗਿਆ, ਫਿਰ ਰਿਹਾਨ ਬਾਈ ਵੀ ਆਊਟ ਹੋ ਗਏ, ਫਿਰ ਉਹ ਆਇਆ ਸੀ ਕੀ ਨਾਮ ਲੈਂਦੇ ਆਪਣਾ ਆਨਸਰ ਮੇਰੇ ਨਾਲ, ਮੈਂ ਕਿਹਾ ਆਨਸਰ ਹਾਰ ਤਾਂ ਅਸੀਂ ਅੱਗੇ ਗਏ ਹਾਂ ਤੇ ਮੈਂ ਅੱਖਾਂ ਬੰਦ ਕਰਦਾ ਘੁਮਾਈ ਜਾ, ਅਤੇ ਮੈਂ ਵੀ ਬਾਦਸ਼ਾਹ ਅੱਖਾਂ ਬੰਦ ਕਰੇ ਨਾ, ਉਹ ਸੈਫੀ ਦੀ ਬੜੀ ਪੇਸ ਹੁੰਦੀ ਸੀ, ਇੱਕ ਵਾਰ ਉਹਨੇ ਬੀਟ ਕੀਤਾ ਤਾਂ ਬਾਦਸ਼ਾਹ ਵਿਕਟ ਦੇ ਅੱਗੇ ਸੀ, 8 ਦੱਬੀ ਉਹ 8 'ਤੇ ਵੱਜ ਕੇ ਬਾਲ ਸਾਈਡ 'ਤੇ ਨਿਕਲ ਗਈ, ਨਹੀਂ ਤਾਂ ਕਲੀਨ ਬੋਰਡ ਸੀ ਮੈਂ। ਅਤੇ ਬਸ ਉਸ ਤੋਂ ਬਾਅਦ ਉਹ ਐਸੀ ਬੱਲੇ 'ਤੇ ਬਾਲਾਂ ਆਈਆਂ ਨੇ ਕਿ ਮੇਰਾ 60 ਸਕੋਰ ਰਹਿੰਦਾ ਸੀ ਕੋਈ 3 ਓਵਰਾਂ ਵਿੱਚ, ਫਿਰ ਬਾਦਸ਼ਾਹ ਉਹ ਕਹਿ ਲਓ ਸਾਡਾ ਵੀ ਤਾਂ ਡੰਡਾ ਚੱਲ ਗਿਆ, ਸਮੀ ਫਾਈਨਲ ਸੀ ਉਹਨਾਂ ਨਾਲ ਨਾ, ਅਤੇ ਫਾਈਨਲ ਸਾਡਾ ਹੋਇਆ ਸੀ ਮੇਰੇ ਜਾ ਕੇ ਉਹਨਾਂ ਨਾਲ ਸਿਮੀਆਂ ਨਾਲ, ਕਿ ਕਿਹਦੇ ਨਾਲ ਸਾਡਾ ਫਾਈਨਲ ਹੋਇਆ ਸੀ ਫਿਰ। ਜੀ ਸ਼ਹਿਜ਼ਾਦ ਬਾਈ, ਤੁਸੀਂ ਕਮਾਉਂਦੇ ਨਹੀਂ ਸੀ ਸਰ, ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਲਾਈਟ ਲਿਆ, ਹਿਟਿੰਗ ਤੁਸੀਂ ਜਿਹੜੀ ਕੀਤੀ, ਮੈਚ ਵਿਨ ਕੀਤਾ, ਉਹ ਤੁਹਾਡੀ ਕੈਪੇਬਿਲਟੀ ਸੀ ਔਰ ਤੁਹਾਡਾ ਕੌਨਫੀਡੈਂਸ ਆਪਣੇ ਆਪ ਦੇ ਉੱਪਰ, ਅੱਛੇ ਬੋਲਰ ਨੂੰ ਹਿੱਟ ਕਰਨੀ ਜਾਂ ਸੈਮੀਫਾਈਨਲ ਟਾਈਮ ਮੈਚ ਵਿਨ ਕਰਨੇ, ਜਿਹੜੇ ਉਹ ਬੜੇ ਕੌਨਫੀਡੈਂਸ ਨਾਲ ਔਰ ਬੰਦੇ 'ਚ ਸਕਿੱਲਸ ਹੋਣ ਫਿਰ ਹੀ ਕੀਤੇ ਜਾਂਦੇ ਆ। ਘੁੰਮੇ ਨਾਲ ਤਾਂ 1 ਲੱਗਦੀ ਹੈ ਜਾਂ 2 ਅੰਨੇ ਵਾਲ ਲੱਗ ਜਾਂਦੀ ਹੈ ਸਰ, ਤੁਸੀਂ ਗ੍ਰੇਟ ਹੋ, ਬਹੁਤ ਅੱਛੀ ਤੁਸੀਂ ਇਨਿੰਗ ਖੇਲੀ ਔਰ ਬਹੁਤ ਲਾਤਾਦਾਦ ਖੇਲੀਆਂ ਨੇ, ਅਤੇ ਤੁਹਾਡੀ ਕੰਟਰੀਬਿਊਸ਼ਨ ਬਹੁਤ ਜ਼ਿਆਦਾ ਨੇ ਔਰ ਤੁਹਾਡੀ ਇਨਿੰਗ ਬੜੀ ਕਲਾਸਿਕ ਹੈ ਸਰ, ਉਹ ਤੁਸੀਂ ਟੱਲੇ ਨਹੀਂ ਮਾਰੇ ਹੋਏ, ਤੁਸੀਂ ਪ੍ਰੋਪਰ ਇਨਿੰਗਸ ਖੇਲੀ ਹੋਈ ਨੇ, ਉਹ ਬਹੁਤ ਪਿਆਰੀ ਇਨਿੰਗ ਤੁਸੀਂ ਖੇਲੀ ਹੋਈ ਹੈ, ਸੈਫੀ ਨੂੰ, ਸੈਫੀ ਬਹੁਤ ਅੱਛਾ ਬਾਲਰ ਹੈ ਜਿਸ ਨੂੰ ਤੁਸੀਂ ਹਿਟਿੰਗ ਕੀਤੀ ਸੀ ਉਸ ਦਿਨ, ਅਤੇ ਗ੍ਰੇਟ ਹੋ ਬਾਈ ਤੁਸੀਂ ਵੀ ਜ਼ਬਰਦਸਤ। ਬਿਲਕੁਲ ਸ਼ਾਹ ਜੀ, ਮੈਨੂੰ ਵੀ ਯਾਦ ਹੈ ਅੱਜ ਹੀ ਦੀ ਇੱਕ ਰਹੀ, ਕੀ ਆ ਮੇਰਾ ਖਿਆਲ ਆਖਰੀ ਓਵਰ 'ਚੋਂ 4 ਛੱਕੇ ਲਾਏ ਇਹਨਾਂ ਨੇ ਜਿੱਤੇ ਆਉਣ, 25 ਸਕੋਰ ਚਾਹੀਦਾ, ਇੱਕ ਪਤਾ ਕਿੰਨਾ ਚਾਹੀਦਾ ਹੈ ਉਸ ਟਾਈਮ, 4 ਛੱਕੇ, ਇੱਕ ਵਾਰੀ ਆਜੀਰਾ ਲਾਏ ਆਉਣ ਅਤੇ ਇੱਕ ਵਾਰੀ
ਬਸ਼ਾਰਤ ਵੀ 4 ਛੱਕੇ ਲਾ ਕੇ ਮੈਚ ਜਿਤਵਾਏ ਸਨ, ਇਹ ਨਹੀਂ ਯਾਦ ਉਸ ਕਿਸ ਜਗ੍ਹਾ 'ਤੇ ਜਿਤਵਾਇਆ ਹੈ। ਹਾਂਜੀ ਅਫਜ਼ਾਲ ਭਾਈ, ਇੰਜੀ ਗੱਲ ਅਫਜ਼ਾਲ ਭਾਈ, ਬਸ਼ਾਰਤ ਨੇ ਸਾਨੂੰ ਇੱਕ ਵਾਰ ਮੈਚ ਜਿਤਾਇਆ ਸੀ, ਉਹ ਇੱਥੇ ਸੀਗਾ ਆਪਣਾ ਕੀ ਨਾਮ ਲੈਂਦੇ ਆਦੀ ਆਦੀ ਸੀ, ਉਸ ਵੇਲੇ ਵੀ ਸਾਰੇ ਆਊਟ ਹੋ ਗਏ ਅਤੇ ਮੈਂ ਉਸਲੇ ਨਵਾਂ ਨਵਾਂ ਹੀ ਯਾਨੀ ਕਿ ਲੈ ਮੈਂ ਦੁਬਈ ਆਇਆ ਨਾ ਤੁਹਾਨੂੰ ਛੱਡ ਕੇ, ਅਤੇ ਦੁਬਾਰਾ ਫਿਰ ਮੈਂ ਕਿਲੇ ਛੁੱਟੀ ਗਿਆ ਤਾਂ ਮੈਨੂੰ ਕੋਈ 2-3 ਦਿਨ ਹੀ ਹੋਏ ਸੀ ਆਏ ਨੂੰ, ਅਤੇ ਪਤਾ ਲੱਗਾ ਉੱਥੇ ਫਾਈਨਲ ਹੈ ਵਾਸੂ ਨਾਲ, ਅਤੇ ਉਸਲੇ ਵੀ ਸਾਰੇ ਕਰਮਾ ਵਾਲੇ ਆਊਟ ਹੋਏ ਆਏ ਸੀ, ਉਹ ਮੁਸਤਫਾ ਸੀ, ਆਮਰ ਸੀ, ਉਹਨਾਂ ਦੇ ਬਾਲਰ ਇੱਕ ਉਹਨਾਂ ਦਾ ਹੁੰਦਾ ਸੀ ਸਾਖੀ, ਸਾਖੀ ਬਾਲਰ ਹੁੰਦਾ ਸੀ ਉਹ, ਅੱਗੇ ਯਸਰ ਨੇ ਵੀ ਗੱਲ ਕੀਤੀ ਧੋਨ ਮਰੋੜ ਕੇ ਬਾਲਿੰਗ ਕਰਦਾ ਸੀ, ਉਹ ਮੈਂ ਫਿਰ ਉੱਥੇ ਸਿੰਗਲ ਸਿੰਗਲ ਕਰਕੇ ਦਿੱਤੀ ਅਤੇ ਭਾਅ ਜੀ ਨੇ ਬਾਦਸ਼ਾਹ ਫਿਰ ਉਹ ਡੰਡਾ ਫੇਰਿਆ ਉਹਨਾਂ ਨੂੰ ਕਿ ਕਿਆ ਕਹਿਣੇ, ਅਤੇ ਉਹ ਅਸੀਂ ਟੂਰਨਾਮੈਂਟ ਉਹ ਵੀ ਵਿਨ ਕੀਤਾ ਸੀ ਭਾਅ ਜੀ ਦੀ ਵਜ੍ਹਾ ਤੋਂ। ਨਹੀਂ ਬਾਈ ਬਿਲਕੁਲ ਮੈਂ ਇਸ ਚੀਜ਼ ਨਾਲ ਤੁਹਾਡੇ ਨਾਲ ਐਗਰੀ ਕਰਾਂਗਾ, ਸ਼ਹਿਜ਼ਾਦ 'ਚ ਅੱਜ ਅਗਰ ਮੈਂ ਇਮਾਨਦਾਰੀ ਨਾਲ ਗੱਲ ਦੱਸਾਂ, ਮੈਨੂੰ ਜਿਹੜਾ ਜ਼ਾਤੀ ਤੌਰ 'ਤੇ ਇਹਦੇ 'ਚ ਬਾਲਿੰਗ ਨਾਲੋਂ ਬੈਟਿੰਗ ਦਾ ਸਕਿੱਲ ਜ਼ਿਆਦਾ ਮਹਿਸੂਸ ਹੋਇਆ ਸੀ। ਗੋ ਹੈ ਕਿ ਸਟਾਰਟ 'ਚ ਸੀ ਬਿਲਕੁਲ, ਇਸਨੇ ਚੰਦ ਇੱਕ ਮੈਚਿਸ ਹੀ ਸਾਡੇ ਨਾਲ ਖੇਲੇ ਆ ਜਿਹਨਾਂ 'ਚ ਇਸਨੇ ਬੈਟਿੰਗ ਕੀਤੀ, ਔਰ ਮੈਂ ਹੀ ਇਸਨੂੰ ਓਪਨਰ ਵੀ ਭੇਜਿਆ ਸੀ। ਮੈਂ ਤੁਹਾਨੂੰ ਦੱਸਾਂ ਕਿ ਵਿਕਟ ਛੋੜ ਕੇ, ਨਹੀਂ ਤੂੰ ਵੀ ਬਾਲਰ ਰਿਹਾ, ਵਿਕਟ ਛੋੜ ਕੇ ਯਾਨੀ ਇੱਕ ਇਸ ਤਰ੍ਹਾਂ ਸਮਝ ਲਓ ਕਿ ਬੈਟਸਮੈਨ ਬਾਲਰ ਨੂੰ ਚੈਲੇਂਜ ਕਰਦਾ ਹੁੰਦਾ ਕਿ ਮੈਂ ਵਿਕਟਾਂ ਛੱਡੀਆਂ, ਮੈਨੂੰ ਆਊਟ ਕਰਕੇ ਦਿਖਾ, ਇਸ ਲੈਵਲ ਦਾ ਹੈ। ਦਲੇਰੀ ਨਾਲ ਸ਼ਹਿਜ਼ਾਦ ਨੇ ਹਿਟਿੰਗ ਕੀਤੀ ਔਰ ਬੜੀ ਕਲੀਨ ਹਿੱਟ ਕੀਤੀ ਹੈ, ਔਰ ਅਗਰ ਤੁਹਾਨੂੰ ਯਾਦ ਹੋਵੇ ਕਿ ਦੇਖ ਤੇਰਾ ਵੀ ਕ੍ਰਿਕਟ ਨਾਲ ਬਹੁਤ ਇੰਟਰਸਟ ਹੈ, ਆਸਟ੍ਰੇਲੀਅਨ ਇੱਕ ਬਾਲਰ ਸੀ, ਫੋਕਨਰ ਮੇਰਾ ਖਿਆਲ ਉਸਦਾ ਸੀ, ਲੈਫਟ ਹੈਂਡਰ ਬਾਲਰ ਸੀ ਔਰ ਬੈਟਿੰਗ ਕਰਦਾ ਸੀ, ਬਿਲਕੁਲ ਤੁਸੀਂ ਤਾਂ ਨਹੀਂ ਸ਼ਹਿਜ਼ਾਦ ਨਾਲ ਖੇਲੇ ਹੋ, ਮੈਂ ਵੀ ਥੋੜ੍ਹਾ ਬਹੁਤ ਖੇਲਿਆ, ਠੀਕ ਹੈ, ਇਸ ਦਾ ਬਿਲਕੁਲ ਉਸ ਸਟਾਈਲ ਨਾਲ ਬੈਟਿੰਗ ਦਾ ਸਟਾਈਲ ਸੀ, ਯਾਨੀ ਓਪਨ ਕਰਕੇ ਵਿਕਟ ਓਪਨ ਔਰ ਚੈਲੇਂਜ ਕਰਨਾ ਬਾਲਰ ਨੂੰ ਕਿ ਹਾਂ ਬਈ ਜਿਹੜੇ ਆ ਟੁਰ ਕੇ ਆਈ, ਆਊਟ ਕਰਨ ਹੁੰਦਾ ਹੀ ਤਾਂ ਕਰ ਲੈ, ਔਰ ਇਹ ਬੜੀ ਗ੍ਰੇਟ ਬੈਟਸਮੈਨ ਦੀ ਨਿਸ਼ਾਨੀ ਹੁੰਦੀ ਹੈ। ਇਹ ਅਲੱਕੀ ਲਈ ਬਾਹਰ, ਚਲੋ ਇਹਦੇ ਵਾਸਤੇ ਤਾਂ ਰੋਜ਼ਗਾਰ ਸੀ, ਲੇਕਿਨ ਹੈਦਰੀ ਵਾਸਤੇ ਅਲੱਕੀ ਹੋਇਆ ਕਿ ਬਾਹਰ ਚਲਾ ਗਿਆ, ਫਰਦਾ ਉਸ ਵਕਤ ਹੈ ਬਹੁਤ ਸਾਡਾ ਕਲੀਨ ਹਿਟਰ ਦੀ ਕੰਡੀਸ਼ਨ ਹੋਣੀ ਸੀ ਅਤੇ ਔਰ ਇਸਦਾ ਕੈਰੀਅਰ ਬੜਾ ਲੰਬਾ ਹੋਣਾ ਸੀ, ਅੱਜ ਇਮਰਾਨ ਤੋਂ ਬਾਅਦ ਜਿਹੜਾ ਸਾਡਾ ਮੇਨ ਸਟ੍ਰਾਈਕਰ ਹੋਣਾ ਸੀ ਐਜ਼ ਅ ਬੈਟਸਮੈਨ ਉਹ ਸ਼ਹਿਜ਼ਾਦ ਹੋਣਾ ਸੀ। ਹਾਂਜੀ ਉਸਤਾਦ ਜੀ, ਮੈਂ ਇਸ ਲਈ ਉਹਨਾਂ ਨੂੰ ਸੈਕਿੰਡ ਕੀਤਾ ਕਿ ਉਹ ਹਿੱਟ, ਤੁਸੀਂ ਪਤਾ ਤੁਸੀਂ ਮੇਰੇ ਨਾਲ ਜ਼ਿਆਦਾ ਬਿਹਤਰ ਸਮਝਦੇ ਹੋ, ਜਿਹੜਾ ਜਿਸ ਬੋਲਰ ਦੀ ਗੱਲ ਕਰਨ, ਬਹੁਤ ਕਲਾਸ ਬੋਲਰ ਹੈ, ਕਿਹੜਾ ਬੰਦਾ ਬਾਲ ਨਜ਼ਰ ਨਹੀਂ ਆਉਣ ਦਿੰਦਾ, ਤਾਂ ਤੁੱਕੇ ਵਾਲੇ ਦੀ ਹਿੱਟ ਤਾਂ ਇੱਕ ਲੱਗਦੀ ਹੁੰਦੀ ਬਾਈ ਜਾਂ 2 ਲੱਗਦੀਆਂ ਹੁੰਦੀਆਂ ਘੁੰਮਵੀਂ, ਲੇਕਿਨ ਉਹ ਤੁਸੀਂ ਜਿਸ ਦੀ ਗੱਲ ਕਰ ਰਹੇ ਹੋ ਜੇਮਸ ਫਾਲਕਨਰ ਆਸਟ੍ਰੇਲੀਆ ਦਾ, ਉਹ ਟੇਢੇ ਜਿਹੇ ਬੱਲੇ ਨਾਲ ਲੱਤ ਦੇ ਵਿੱਚੋਂ ਕੱਢ ਕੇ ਮਾਰਦਾ, ਤਾਂ ਸਰ ਉਹ ਗ੍ਰੇਟ ਨੇ, ਬਹੁਤ ਜ਼ਬਰਦਸਤ ਪਲੇਅਰ ਨੇ, ਅਤੇ ਮੈਂ ਇਸ ਲਈ ਜ਼ਰੂਰੀ ਸਮਝਿਆ ਕਿ ਉਹਨਾਂ ਨੂੰ ਉਹਨਾਂ ਦੇ ਕ੍ਰੈਡਿਟ ਜਿਹੜਾ ਉਹਨਾਂ ਨੂੰ ਦੇਣਾ ਚਾਹੀਦਾ ਸਰ। ਨਈਮ ਖਾਲਸ ਸਾਹਿਬ, ਨਈਮ ਮੋਟਰਵੇ, ਨਈਮ ਭਾਈ ਮੋਟਰਵੇ ਸਾਹਿਬ ਜਨਾਬ, ਬਹੁਤ ਸ਼ੁਕਰੀਆ ਜਨਾਬ, ਬਹੁਤ ਸ਼ੁਕਰੀਆ, ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ। ਬਸ ਜੀ ਇੱਕ ਥੋੜ੍ਹਾ ਬਹੁਤਾ ਤੁਹਾਡੇ ਕੋਲੋਂ ਸਿੱਖਿਆ ਸੀ ਬੜਿਆਂ ਕੋਲੋਂ, ਅਤੇ ਮਾੜੀ ਚੰਗੀ ਹਿਟਿੰਗ ਕਰ ਲਈ ਤੁਸੀਂ ਨਈਮ ਭਾਈ, ਅਤੇ ਬਸ ਉਹ ਵਕਤ ਕੋਈ ਸ਼ੱਕ ਨਹੀਂ ਕਿ ਨਈਮ ਖਾਲਸ ਨਾਲ ਕਿਹੜਾ ਵਕਤ ਗੁਜ਼ਾਰਿਆ, ਉਹ ਬਹੁਤ ਹੀ ਗ੍ਰੇਟ ਗ੍ਰੇਟ ਟਾਈਮ ਸੀ, ਯਕੀਨ ਜਾਣੋ ਕਿ ਉਹ ਸਾਰੇ ਇੱਕ ਤਾਂ ਬੱਚੇ ਹਮ ਏਜ ਸੀ, ਮੈਂ ਨਾ ਬਾਬਾ ਸੀ ਜ਼ਰਾ, ਅਤੇ ਅਸੀਂ ਵੀ ਇਹਨਾਂ ਨਾਲ ਕੀ ਕਹਿੰਦੇ ਹੁੰਦੇ ਨਾ, ਅੱਜ ਬੱਚੇ ਨਾਲ ਬੱਚੇ ਹੋ ਗਏ, ਅਤੇ ਉਹ ਬਸ ਕਹਿ ਲਓ ਕਿ ਇਹੋ ਜਿਹਾ ਟਾਈਮ ਗੁਜ਼ਰਿਆ, ਉਹ ਕਹਿੰਦਾ ਜੀ ਉਹ ਯਾਦਾਂ ਬੜੀਆਂ ਸੁਨਹਿਰੀ ਯਾਦਾਂ ਨੇ ਨਈਮ ਬਾਈ, ਬੜੀਆਂ ਸੁਨਹਿਰੀ ਯਾਦਾਂ ਨੇ ਸਾਡੀਆਂ, ਯਾਨੀ ਕਿ ਐਦਰੀ ਕ੍ਰਿਕਟ ਦੇ ਨਾਲ ਨਾਲ ਜੀ 2007 ਤੋਂ ਲੈ ਕੇ 2010-11 ਦੇ ਕਿਹੜੀਆਂ ਯਾਦਾਂ ਨੇ ਨਾ, ਉਹ ਬੜੀਆਂ ਹੀ ਸੁਨਹਿਰੀਆਂ ਨੇ ਯਕੀਨ ਜਾਣੋ, ਅਤੇ ਕੋਈ ਸ਼ੱਕ ਨਹੀਂ। ਬਾਕੀ ਨਈਮ ਬਾਈ ਸੁੱਤੇ ਨਹੀਂ, ਬਸ ਉਹ ਕੀ ਅਫਤਾਰੀ ਵਗੈਰਾ ਕੀਤੀ ਹੈ, ਅਤੇ ਬਸ ਉਹ ਅਫਤਾਰੀ ਤੋਂ ਬਾਅਦ ਥੋੜ੍ਹਾ ਬਹੁਤਾ ਹੁਣ ਡਿਨਰ ਚੱਲ ਰਿਹਾ ਸੀ, ਫਾਰਗ ਹੋ ਰਹੇ ਹਾਂ, ਅਤੇ ਇਨਸ਼ਾਅੱਲਾ ਮੈਂ ਕਰਦਾ ਹੀ ਨਾ ਮੈਸੇਜ ਜ਼ਰੂਰ ਕਿਉਂ ਨਹੀਂ। ਅਤੇ ਬਾਈ 11 ਜਿਹੜੀ ਦੇਣੀ ਹੈ ਨਾ ਉਹ ਬੜੀ ਔਖੀ ਗੱਲ ਹੈ, ਉਹਦੀ ਵਜ੍ਹਾ ਪਤਾ ਕੀ ਹੈ, ਪਹਿਲੇ ਤੁਹਾਡੇ ਸੀਨੀਅਰ ਨਾਲ ਵੀ ਖੇਲਿਆ, ਫਿਰ ਜੂਨੀਅਰ ਨਾਲ ਵੀ ਖੇਲਿਆ, ਉਹ ਫਿਰ ਇਹ ਨਾ ਹੋਵੇ ਕਿ ਯਾਨੀ ਜਾਂ ਤਾਂ ਕਹੋ 2 ਬਣਾ ਲੈ ਅਤੇ 2 ਮੈਂ ਬਣਾ ਦਿੰਦਾ, ਅਤੇ ਇੱਕ ਕਿਹੜੀ ਹੈ ਜੀ ਉਹ ਬੜੀ ਔਖੀ ਜਿਹੀ ਗੱਲ ਹੈ ਕਿ ਇੱਕ ਟੀਮ ਕਿਹੜੀ ਨਾ ਇਹਨਾਂ ਸਾਰਿਆਂ 'ਚੋਂ ਚੂਜ਼ ਕਰਨੀ, ਬੜਾ ਔਖਾ ਜਿਹਾ ਕੰਮ ਹੈ। ਸ਼ੁਕਰੀਆ ਤੁਹਾਡਾ ਭਾਈ ਸਾਹਿਬ, ਸ਼ੁਕਰੀਆ, ਤੁਸੀਂ ਸਾਡਾ ਨਹੀਂ ਅਦਾ ਕਰੋ, ਸ਼ੁਕਰੀਆ ਅਸੀਂ ਤੁਹਾਡਾ ਕਰਦੇ ਸਰ। ਅਗਰ ਮੈਂ ਸੈਕਿੰਡ ਟਨਿਓਰ ਵਿੱਚ ਖੇਲਿਆ ਹੈ ਨਾ ਆ ਕੇ ਛੋੜਨੇ ਤੋਂ ਬਾਅਦ, ਤਾਂ ਸਰ ਉਹ ਤੁਹਾਡੀ ਮਰਹੂਨੇ ਮਿੰਨਤ ਹੈ, ਅਗਰ ਗਰਾਊਂਡ ਦੁਬਾਰਾ ਆਬਾਦ ਹੋਏ ਨੇ ਉਹ ਵੀ ਤੁਹਾਡੀ ਮਰਹੂਨੇ ਮਿੰਨਤ ਹੈ, ਔਰ ਤੁਹਾਡਾ ਕ੍ਰੈਡਿਟ ਹੈ ਸਰ, ਔਰ ਤੁਹਾਡੀ ਬੜੀ ਮਿਹਰਬਾਨੀ ਹੈ, ਔਰ ਤੁਹਾਡੀ ਬੜੀ ਕਾਵਿਸ਼ ਹੈ, ਅਤੇ ਤੁਸੀਂ ਹਮੇਸ਼ਾ ਰਿਮੈਂਬਰ ਰਹੋਗੇ ਸਰ, ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ, ਔਰ ਮੈਂ ਤਾਂ ਇਸ ਚੀਜ਼ ਨੂੰ ਤੁਹਾਨੂੰ ਬਹੁਤ ਜ਼ਿਆਦਾ ਕ੍ਰੈਡਿਟ ਦਿੰਦਾ, ਮੇਰੇ ਤਾਂ ਬੜੇ ਭਾਈ ਹੋ, ਅਤੇ
ਅਸੀਂ ਵਿਦਆਊਟ ਤੁਹਾਡੇ ਕੁਛ ਵੀ ਨਹੀਂ ਹੈ ਸਰ, ਤੁਸੀਂ ਸਾਨੂੰ ਦੁਬਾਰਾ ਜਿਹੜਾ ਹੈ ਖੇਲਣੇ ਦਾ ਮੌਕਾ ਪ੍ਰੋਵਾਈਡ ਕੀਤਾ ਦੁਬਾਰਾ, ਔਰ ਨਾਲ ਸਾਡੇ ਇਤਨੀ ਮਿਹਨਤ ਕੀਤੀ ਹੈ ਔਰ ਇਤਨਾ ਯੂਨਾਈਟ ਰੱਖਿਆ, ਅਤੇ ਅਸੀਂ ਸਰ ਤੁਹਾਨੂੰ ਬਿਲਕੁਲ ਟ੍ਰਿਬਿਊਟ ਦਿੰਦੇ ਮੇਰੀ ਤਰਫੋਂ, ਮੈਂ ਤੁਹਾਨੂੰ ਬਹੁਤ ਹਾਈਲੀ ਰੇਟ ਕਰਾਂਗਾ ਇਸ ਦੇ ਵਿੱਚ, ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਇਤਨੀ ਕਾਵਿਸ਼ਾਂ ਕੀਤੀਆਂ ਔਰ ਇਹ ਪਲੇਟਫਾਰਮ ਜਿਹੜਾ ਉਹ ਪ੍ਰੋਵਾਈਡ ਕੀਤਾ ਸਭ ਨੂੰ। ਹਾਂਜੀ ਸਾਹਿਬ, ਉਹ ਮੈਨੂੰ ਅੱਜ ਫਰੂਕ ਭਈਆ ਮਿਲਿਆ ਅਤੇ ਉਹ ਵਧੀਆ ਉਹਨਾਂ ਗੱਲ ਗੱਪਸ਼ਪ ਹੁੰਦੀ ਰਹੀ ਅਤੇ ਕਹਿੰਦਾ ਯਾਰ ਤੁਹਾਡੇ ਉਹ ਟੀਮ ਨੇ ਮੇਰੇ ਨਾਲ ਜ਼ਿਆਦਤੀ ਕੀਤੀ। ਮੈਂ ਕਿਹਾ ਕੀ ਹੋਇਆ ਕੀ ਕੀਤਾ ਉਹਨਾਂ ਨੇ? ਕਹਿੰਦਾ ਜੀ ਉਹ ਹਾਜੀ ਸਾਹਿਬ ਹੁੰਦੇ ਸੀ, ਉਹਨਾਂ ਬੜੀ ਪਲੈਨਿੰਗ ਕਰ ਲਈ ਮੈਨੂੰ, ਅਤੇ ਮੈਂ ਤਾਂ ਮੇਨ ਬਾਲਰ ਹੁੰਦਾ ਸੀ ਦੂਸਰੀ ਟੀਮ ਦਾ, ਅਤੇ ਪਹਿਲੇ ਪਹਿਲੇ ਤਾਂ ਮੈਂ ਉਹਨਾਂ ਨੂੰ ਕਾਬੂ ਕੀਤਾ, ਮੋਹਨ ਭਾਈ ਨੂੰ ਤਾਂ ਹਿਟਿੰਗ ਵਗੈਰਾ ਨਹੀਂ ਸੀ ਕਰਨ ਦਿੰਦਾ। ਬਾਅਦ 'ਚ ਵੀ ਇਹਨਾਂ ਨੇ ਉਹ ਇੱਕ ਪਿੱਚੂ ਜਿਹਾ ਅਤੇ ਇੱਕ ਖੱਬਾ ਰਿਆਨ ਜਿਹਾ ਹੁੰਦਾ ਸੀ, ਇਹਨੂੰ ਮੇਰੇ ਅੱਗੇ ਕਰ ਦਿੰਦੇ ਸੀ, ਮੇਰੇ ਵਰ ਉਹਨਾਂ ਅੱਗੇ ਜ਼ਾਇਆ ਹੋ ਜਾਂਦੇ ਸੀ। ਅਤੇ ਬਾਅਦ 'ਚੋਂ ਜਿਹੜੇ ਦੂਸਰੇ ਦੋ ਬਾਲਰ ਹੁੰਦੇ ਸੀ ਉਹਨਾਂ ਦੀ ਚੰਗੀ ਪਟਾਈ ਠਕਾਈ ਕਰ ਦਿੰਦੇ ਸੀ ਉਹ। ਮੈਂ ਫਿਰ ਇਹ ਤਾਂ ਹੁੰਦਾ ਨਾ, ਮੈਂ ਫਿਰ ਮੇਰੇ ਦਿਨ ਚੁਸ ਲਿਆ, ਮੈਂ ਹਾਜੀ ਸਾਹਿਬ ਦੀ ਪਲੈਨਿੰਗ ਹੋਣੀ ਹੈ ਲਈ। ਹਾਂਜੀ ਨੀਮ ਬਾਈ, ਬਸ ਨੀਮ ਬਾਈ ਉਹ ਕਹਿੰਦੇ ਨਾ ਜੀ ਕਿ ਕਿਸੇ ਵੀ ਕੰਮ ਨੂੰ ਤੁਸੀਂ ਜਿਹੜਾ ਮੁਖਲਿਸ ਹੋ ਕੇ ਕਰੋਗੇ ਨਾ ਜੀ, ਯਾਨੀ ਕਿ ਕੋਈ ਵੀ ਕੰਮ ਹੈ ਨਾ ਨੇਕ ਨੀਤੀ ਨਾਲ ਕਰਦੇ ਹੋ, ਤਾਂ ਉਹ 'ਚ ਅੱਲਾਹ ਤਾਲਾ ਦੀ ਵੀ ਮਦਦ ਸ਼ਾਮਿਲ ਹੋ ਜਾਂਦੀ ਹੈ। ਅਤੇ ਯਕੀਨ ਜਾਣੋ ਕਿ ਜਿਹੜੇ ਕਲੱਬ ਨੂੰ ਇਕੱਠਿਆਂ ਕਰਕੇ ਇਹਨਾਂ ਸਾਰੇ ਬੱਚਿਆਂ ਨੂੰ ਲਿਆਉਂਦਾ ਨਾ, ਅਤੇ ਤੁਹਾਨੂੰ ਪਤਾ ਨਾ ਤਾਂ ਲਾਲਚ ਹੁੰਦਾ ਸੀ ਆਪਣੇ ਨੂੰ ਬੈਟਿੰਗ ਦਾ, ਨਾ ਬਾਲਿੰਗ ਦਾ, ਅਤੇ ਜਨੂੰਨ ਦੀ ਹੱਦ ਤੱਕ ਸ਼ੌਕ ਸੀ ਖੇਲਣੇ ਦਾ ਕਿ ਪਹਿਲਾ ਟਰਨੋਲ ਇੰਨਾ ਨਹੀਂ ਖੇਲ ਸਕੇ, ਅਤੇ ਸੈਕਿੰਡ ਟਰਨੋਲ ਮਿਲਿਆ ਤਾਂ ਕੋਈ ਹੈ ਵੀ ਵਿਹਲੇ ਸੀ। ਅਤੇ ਉਹਦੇ ਵਿੱਚ ਫਿਰ ਇਹ ਹੈ ਕਿ ਬੱਚਿਆਂ ਨੇ ਵੀ ਪਾਰਟੀਸਪੇਟ ਕੀਤਾ, ਅਤੇ ਬੜੇ ਹੀ ਯਾਨੀ ਕਿ ਕਹਿ ਲਓ ਕਿ ਮੁਖਲਿਸੀ ਨਾਲ ਇਹਨਾਂ ਸਾਰਿਆਂ ਨੂੰ ਇੱਕ ਜਿਸਾਂ ਜਿਸਾਂ ਟਾਈਮ ਆਉਂਦਾ ਗਿਆ ਹਰ ਬੰਦੇ ਨੂੰ ਚਾਂਸ ਦਿੱਤਾ ਕਿ ਰਾਹਤ ਵੀ ਜੇ ਸਾਨੂੰ ਮਿਲਿਆ ਨਾ ਜੀ, ਰਾਹਤ ਬਸ਼ੀਰ ਦੇ ਜਿਸਲੇ ਟੈਲੈਂਟ ਆਇਆ ਤਾਂ ਇਹਨੂੰ ਵੀ ਅਸੀਂ ਉਹਨੂੰ ਚਾਂਸ ਦਿੱਤਾ, ਇਹਨੂੰ ਵੀ ਉੱਪਰ ਲੈ ਕੇ ਆਏ ਹਾਂ। ਜਿਹੜਾ ਵੀ ਪਲੇਅਰ ਨਾਲ ਚੱਲਿਆ ਸਾਡੇ ਉਹਨੂੰ ਹਰ ਬੰਦੇ ਨੂੰ ਅਸੀਂ ਚਾਂਸ ਦਿੱਤਾ, ਅਲੀ ਰਜ਼ਾ ਨੂੰ ਵੀ ਮੈਚਾਂ 'ਚ ਬਾਲਿੰਗ ਕਰਵਾਈ, ਰਾਹਤ ਨੂੰ ਵੀ ਕਰਵਾਈ, ਯਾਨੀ ਬਾਅਦ ਸਾਨੂੰ ਮਿਲੇ। ਅਤੇ ਬਾਕੀ ਜਿਸਾਂ ਜਿਸਾਂ ਕੋਈ ਜਾਂਦੇ ਰਹੇ ਆ ਉਹਨਾਂ ਨਾਲ ਵੀ ਅਸੀਂ ਕਹਿ ਲਓ ਕਿ ਉਹਨਾਂ ਜਗ੍ਹਾ ਰੀਪਲੇਸ ਕਰਨ ਦੀ ਵੀ ਬੰਦਿਆਂ ਨੂੰ ਕੋਸ਼ਿਸ਼ ਕੀਤੀ। ਸ਼ੁਭਾਨ ਚਲੇ ਗਿਆ ਸੀ, ਅਰਸ਼ਦ ਵਲੀ ਚਲਾ ਗਿਆ ਸੀ, ਤਿੰਨਾਂ ਜਗ੍ਹਾ ਵੀ ਰੀਪਲੇਸ ਕੀਤਾ ਸਰ, ਜਵੇਦ ਪਤਾ ਛੱਡ ਕੇ ਚਲੇ ਗਏ ਸੀ, ਇਹਨਾਂ ਜਗ੍ਹਾ ਵੀ ਬੱਚੇ ਲੈ ਕੇ ਰੀਪਲੇਸ ਕੀਤਾ ਇਹਨਾਂ ਨੂੰ। ਅਤੇ ਉਹਦੇ ਲਈ ਹੁੰਦਾ ਸੀ ਕਿ ਚਲੋ ਟੀਮ ਜਿਹੜੀ ਹੈ ਨਾ ਜੀ ਇਹ ਗੁਲਿਸਤਾਨ ਆਬਾਦ ਰਿਹਾ ਰਹੇ। ਅਤੇ ਸਰ ਮੇਰੇ ਤੋਂ ਬਾਅਦ ਤੁਸੀਂ ਵੀ ਯਾਨੀ ਇਸ ਗੁਲਿਸਤਾਨ ਨੂੰ ਬੜਾ ਜਿਹਾ ਫਲਣ ਕੀ ਕਹਿੰਦੇ ਹੁੰਦੇ ਆ, ਇਸ ਬਾਗ ਨੂੰ ਬੜਾ ਜਿਹਾ ਪਾਣੀ ਦਿੱਤਾ, ਇਹ ਬੜਾ ਫੁਲਿਆ ਫਲਿਆ ਤੁਹਾਡੇ ਦੌਰ ਵਿੱਚ ਕਿ ਓਪਨ ਵੀ ਸਾਰੇ ਖੇਡਦੇ ਰਹੇ ਲੜਕੇ ਜਾ ਕੇ, ਔਰ ਹਰ ਗਰਾਊਂਡ ਵਿੱਚ ਹਰ ਜਗ੍ਹਾ 'ਤੇ ਜਾ ਕੇ ਇਹਨਾਂ ਨੇ ਕਹਿ ਲਓ ਕਿ ਆਪਣਾ ਲੋਹਾ ਮਨਵਾਇਆ। ਬਸ ਇਹ ਹੈ ਕਿ ਇਹਨਾਂ ਨੂੰ ਸ਼ੁਰੂ ਵਿੱਚ ਜਿਹੜੀ ਉਹ ਕਹਿ ਲਓ ਪਲੇਟਫਾਰਮ ਦਿੱਤਾ, ਔਰ ਜਿਸ ਤਰ੍ਹਾਂ ਇਹਨਾਂ ਨਾਲ ਚਲੇ ਹੈ, ਔਰ ਇਹਨਾਂ ਨੂੰ ਦੱਸੀਆਂ ਕੁਛ ਚੀਜ਼ਾਂ ਕਿ ਬਈ ਸੀਨੀਅਰ ਇਸ ਤਰ੍ਹਾਂ ਕਰਦੇ ਸੀ, ਉਹ ਹਰ ਬੰਦੇ ਨੇ ਉਹਨੂੰ ਕਹਿ ਲਓ ਕਿ ਅਡਾਪਟ ਕੀਤਾ ਹੈ। ਅਤੇ ਵੇਖ ਲਓ ਫਿਰ ਮਾਸ਼ਾਅੱਲਾ ਕਿਹੜੀਆਂ ਕਿਹੜੀਆਂ ਯਾਦਾਂ ਨੇ, ਔਰ ਬੜਾ ਗ੍ਰੇਟ ਟਾਈਮ ਸੀ ਨਹੀਂ ਬਾਈ, ਬੜਾ ਗ੍ਰੇਟ ਟਾਈਮ ਸੀ। ਹਾਂਜੀ ਸ਼ਹਿਜ਼ਾਦ, ਬਹੁਤ ਹੀ ਸਾਡਾ ਪਿਆਰਾ ਸਾਹਿਬ ਪਲੇਅਰ ਸੀ, ਅਤੇ ਅੱਜ ਵੀ ਅੱਲਾਹ ਉਹਨੂੰ ਸਿਹਤ ਤੰਦਰੁਸਤੀ ਦੇਵੇ, ਅੱਜ ਵੀ ਮੌਜੂਦ ਹੈ, ਹਰ ਕਿਸਮ ਦੀ ਉਹਨਾਂ ਨਾਲ ਗੁਫ਼ਤਗੂ ਹੁੰਦੀ ਰਹਿੰਦੀ ਹੈ, ਮੁਲਾਕਾਤ ਰੂਟੀਨ ਨਾਲ ਰਹਿੰਦੀ ਹੈ। ਬਹੁਤ ਹੀ ਪਿਆਰੇ ਅਖਲਾਕ ਵਾਲੇ, ਮਿਲਣਸਾਰ, ਹਰ ਵਕਤ ਐਕਟਿਵ ਪਰਸਨ ਨੇ। ਜਿਸ ਵਕਤ ਗਰਾਊਂਡ 'ਚ ਆਏ ਆ ਅਸੀਂ ਉਸ ਵਕਤ ਪ੍ਰੋਪਰ ਖੇਡ ਰਹੇ ਸੀਗੇ, ਸਾਡਾ ਗਰੁੱਪ ਉਸ ਵਕਤ ਪੂਰਾ ਸੈੱਟ ਪੂਰਾ ਮੁਕੰਮਲ ਸੀ। ਜਿਸ ਟਾਈਮ ਸ਼ਹਿਜ਼ਾਦ ਸਾਡੀ ਟੀਮ 'ਚ ਆਇਆ, ਆਸਤਾ ਆਸਤਾ ਇਹਨੇ ਖੇਡਣਾ ਸ਼ੁਰੂ ਕੀਤਾ, ਅਤੇ ਖਸੂਸਨ ਬਾਲਿੰਗ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਦਿਲਚਸਪੀ ਸੀ, ਅਤੇ ਜੋਸ਼ ਨਾਲ, ਅਤੇ ਬਾਲਿੰਗ ਇਹਦੀ ਜੋਸ਼ ਨਾਲ ਬਾਲ ਕਰਦਾ ਸੀਗਾ। ਅਤੇ ਜਿਸ ਟਾਈਮ ਵੀ ਇਹਨੂੰ ਜਿਹੜਾ ਵੀ ਓਵਰ ਮਿਲਦਾ ਸੀ ਪੂਰੀ ਤਾਕਤ ਨਾਲ ਆਪਣਾ ਓਵਰ ਕਰਦਾ ਸੀਗਾ। ਮੈਨੂੰ ਅੱਛੀ ਤਰ੍ਹਾਂ ਯਾਦ ਇਹਦਾ ਉਹ ਸਟਾਰਟ ਲੈ ਕੇ ਆਉਣਾ ਔਰ ਬਾਲ ਕਰਨਾ, ਉਹ ਸਾਹਮਣੇ ਨਜ਼ਰ ਆਉਂਦਾ ਅੱਜ ਵੀ ਕਿ ਬਹੁਤ ਇੱਕ ਬੰਦਾ ਬਾਲਰ ਹੁੰਦਾ ਜਿਹੜਾ ਆਉਂਦਾ ਔਰ ਸ਼ੋਅ ਕਰਦਾ ਕਿ ਮੈਂ ਨਾਰਮਲ ਗੇਂਦ ਕਰ ਰਿਹਾ, ਬਾਲ ਫੈਂਕ ਰਿਹਾ, ਨਹੀਂ ਇਹਦੀ ਇਹ ਸ਼ੋਅ ਹੁੰਦੀ ਸੀ ਕਿ ਬਹੁਤ ਹੀ ਜ਼ੋਰ ਦੇ ਨਾਲ ਮੈਂ ਬਾਲ ਕਰਨੀ ਹੈ ਅਤੇ ਅਗਲੇ ਬੈਟਸਮੈਨ ਨੂੰ ਮੈਂ ਆਊਟ ਕਰਨਾ। ਇਹ ਜ਼ਿਹਨ 'ਚ ਇਹਦੀ ਬਾਲਿੰਗ ਐਕਸਟੈਂਟ ਦੇ ਵਿੱਚ ਇਹ ਨਜ਼ਰ ਆਉਂਦਾ ਹੁੰਦਾ ਸੀ ਕਿ ਅਗਲੇ ਬੈਟਸਮੈਨ ਨੂੰ ਹਰ ਗੇਂਦ 'ਤੇ ਆਊਟ ਕਰਨ ਦੀ ਕੋਸ਼ਿਸ਼ 'ਚ ਬਾਲ ਕਰਦਾ ਸੀ, ਔਰ ਇਹ ਬੜੀ ਅੱਛੀ ਚੀਜ਼ ਸੀ। ਆਪਦਾ ਥੋੜ੍ਹਾ ਅਰਸਾ ਸਾਡੇ ਨਾਲ ਖੇਲੇ ਹੈ, ਉਸ ਤੋਂ ਬਾਅਦ ਇਹ ਚਲ ਗਏ ਬਾਹਰ। ਉਸ ਟਾਈਮ ਇਹ ਪ੍ਰੋਪਰ ਬਾਲਰ ਹੋ ਗਏ, ਬਣ ਗਏ ਸੀ ਸਾਡੇ, ਰੈਗੂਲਰ ਮੈਚ ਖੇਲਦੇ ਪਏ ਸੀ ਸਾਡੇ ਨਾਲ। ਜਿਸ ਵਕਤ ਇਹ ਬਾਹਰ ਚਲ ਗਏ ਆ, ਉਸ ਤੋਂ ਬਾਅਦ ਕਿਲੇ ਆਏ ਆ, ਅਤੇ ਉਸ ਟਾਈਮ ਅਸੀਂ ਬਾਹਰ ਚਲ ਗਏ ਸੀਗੇ, ਮੇਰਾ ਖਿਆਲ ਹੈ ਆ ਗਏ ਸੀਗੇ।
ਅਤੇ ਉਹ ਜਿਹੜੀ ਇਹਨਾਂ ਨੇ ਫਿਰ ਕ੍ਰਿਕਟ ਖੇਡੀ ਹੈ, ਜ਼ਾਹਿਰ ਹੈ ਇੱਕ ਪਹਿਲਾ ਐਕਸਪੀਰੀਅੰਸ ਸੀ, ਫਿਰ ਕਿਲੇ ਨਾਲ ਯੰਗ ਬੱਚਿਆਂ ਦੇ ਨਾਲ ਆ ਕੇ ਇਹਨਾਂ ਨੇ ਕ੍ਰਿਕਟ ਖੇਡੀ ਹੈ, ਅਤੇ ਜ਼ਾਹਿਰ ਹੈ ਉਹਦੇ ਵਿੱਚ ਨਵਿਆਂ ਕੋਲੋਂ ਔਰ ਖੁਦ ਆਪਣਾ ਐਕਸਪੀਰੀਅੰਸ ਨਾਲ ਬਹੁਤ ਕੁਛ ਸਿੱਖਿਆ ਵੀ ਹੋਏਗਾ, ਸਿਖਾਇਆ ਵੀ ਹੋਏਗਾ ਬੱਚਿਆਂ ਨੂੰ। ਅੱਜ ਉਹਨਾਂ ਦੇ ਉਹ ਬੱਚੇ ਜੂਨੀਅਰ ਹੈ ਜਿਹੜੇ, ਉਹ ਤਾਰੀਫ ਕਰਦੇ ਅੱਜ ਸਾਹਿਬ ਦੇ ਕਿ ਅਸੀਂ ਇਹਨਾਂ ਦੇ ਨਾਲ ਬਹੁਤ ਕੁਛ ਸਿੱਖਿਆ ਇਹਨਾਂ ਕੋਲੋਂ। ਅਤੇ ਬਾਕੀ ਇੱਕ ਜਿਹੜਾ ਇਹਨਾਂ ਨੇ ਤਜਰਬਾ ਹਾਸਲ ਕੀਤਾ ਸੀ ਸੀਨੀਅਰ ਕੋਲੋਂ, ਸੀਨੀਅਰ ਪਲੇਅਰਾਂ ਕੋਲੋਂ ਖੇਡ ਕੇ ਉਹ ਆਪਣੇ ਜੂਨੀਅਰ ਨੂੰ ਦਿੱਤਾ, ਅਤੇ ਉਹ ਜੂਨੀਅਰ ਅੱਜ ਇਹਨਾਂ ਦੀ ਤਾਈਦ ਕਰਦੇ ਪਏ ਹੈ, ਅਤੇ ਬੜੀ ਖੁਸ਼ੀ ਦੀ ਗੱਲ ਹੈ। ਅਤੇ ਬੜੀ ਮੈਂ ਦੁਆ ਕਰਨਾ ਅੱਲਾਹ ਤਾਲਾ ਇਹਨੂੰ ਸਿਹਤ ਤੰਦਰੁਸਤੀ ਦੇਵੇ, ਅਤੇ ਅੱਜ ਵੀ ਅਗਰ ਗਰਾਊਂਡ 'ਚ ਅਗਰ ਕੋਈ ਆ ਸਕਣ ਤਾਂ ਹਾਜੀ ਸਾਹਿਬ ਇਨਸ਼ਾਅੱਲਾ ਅੱਜ ਵੀ ਫਿੱਟ ਹੋ ਕੇ ਅਤੇ ਗਰਾਊਂਡ 'ਚ ਆ ਸਕਦੇ ਹੈ। ਜੀ ਵਾਲੇਕੁਮ ਅਸਲਾਮ ਜਨਾਬ ਰਾਣਾ ਸਾਹਿਬ ਰਾਂਝੀ, ਇਹ ਤੁਹਾਡੀਆਂ ਮਹੱਤਾਂ ਨੇ ਜਨਾਬ, ਇਹ ਤੁਹਾਡੇ ਬੜਿਆਂ ਸੀਨੀਅਰਾਂ ਕੋਲੋਂ ਅਸੀਂ ਸਿੱਖਿਆ ਸੀ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਟੀਚ ਕੀਤਾ ਜਾਂ ਜਿਸ ਤਰ੍ਹਾਂ ਸਾਨੂੰ ਗਰਾਊਂਡ 'ਚੋਂ ਸ਼ਫਕਤ ਦਿੱਤੀ, ਅਤੇ ਯਕੀਨ ਜਾਣੋ ਉਹੀ ਤੁਹਾਡੇ ਵਾਲੀ ਗੱਲ ਕਿ ਉਸੇ ਤਜਰਬੇ ਤੋਂ ਅਸੀਂ ਇਹਨਾਂ ਬੱਚਿਆਂ ਨਾਲ ਦੁਬਾਰਾ ਅਗਲੇ ਕ੍ਰਿਕਟ ਸ਼ੁਰੂ ਕੀਤੀ ਹੈ ਨਾ, ਉਹੀ ਤੁਹਾਡਾ ਸਿਖਾਇਆ ਇਹਨਾਂ ਨੂੰ ਸਿਖਾਇਆ ਕਿ ਸਾਡੇ ਬੜੇ ਜਿਹੜੇ ਸੀ ਉਹ ਇਸ ਤਰ੍ਹਾਂ ਖੇਡਦੇ ਸੀ ਔਰ ਇਸ ਤਰ੍ਹਾਂ ਇੱਕ ਡਿਸਿਪਲਿਨ ਸੀ ਸਾਡਾ, ਅਤੇ ਯਕੀਨ ਜਾਣੋ ਕਿ ਇਹਨਾਂ ਬੱਚਿਆਂ ਨੇ ਇੱਕ ਮਿਸਾਲੀ ਡਿਸਿਪਲਿਨ ਕਾਇਮ ਕੀਤਾ। ਔਰ ਪੂਰੇ ਇਲਾਕੇ ਦੇ ਵਿੱਚ ਰਾਣਾ ਜੀ ਬਹੁਤ ਸਾਰੇ ਐਸੇ ਮੈਚ ਹੈ ਕਿ ਇੱਕ ਦੋ ਟੂਰਨਾਮੈਂਟ ਐਸੇ ਸੀ ਅਸੀਂ ਹਾਰ ਗਏ, ਮੋਂਗ ਵਿੱਚ ਇਸ ਟੂਰਨਾਮੈਂਟ ਹਾਰ ਗਏ, ਇੱਕ ਪਤਾ ਨਹੀਂ ਹੋਰ ਕਿਹੜੀ ਜਗ੍ਹਾ 'ਤੇ ਅਸੀਂ ਟੂਰਨਾਮੈਂਟ ਨਾ, ਯਾਨੀ ਕਿ ਅਸੀਂ ਕੁਆਟਰ ਫਾਈਨਲ ਦੇ ਪਹਿਲੇ ਹੀ ਹਾਰ ਗਏ, ਅਤੇ ਉਹਨਾਂ ਨੇ ਸਾਨੂੰ ਦੁਬਾਰਾ ਬਗੈਰ ਇੰਟਰੀ ਫੀਸ ਤੋਂ ਉਹਨਾਂ ਨੇ ਦੁਬਾਰਾ ਰਜਿਸਟਰ ਕੀਤਾ, ਸਾਨੂੰ ਟੂਰਨਾਮੈਂਟ 'ਚ ਬੁਲਾਇਆ ਕਿ ਭਾਈ ਜੀ ਗੱਲ ਇਹ ਹੈ ਕਿ ਸਾਡੇ ਤਮਾਸ਼ਾਈਆਂ ਨੇ ਔਰ ਸਾਡੇ ਜਿੰਨੀਆਂ ਵੀ ਟੀਮਾਂ ਖੇਡਣ ਆਈਆਂ ਨੇ ਹਰ ਬੰਦੇ ਨੇ ਤਾਰੀਫ ਕੀਤੀ ਹੈ ਕਿ ਦੋ ਚੱਕ ਦੇ ਕਿਹੜੇ ਲੜਕੇ ਨੇ ਨਾ ਯਾਰ, ਆ ਬੜੇ ਹੀ ਡਿਸਿਪਲਿਨ ਵਾਲੇ ਨੇ ਔਰ ਬੜਾ ਅੱਛਾ ਖੇਡਦੇ ਨੇ, ਇਹ ਇੱਕ ਹਾਰ ਜਿੱਤ ਖੇਡ ਦਾ ਹਿੱਸਾ ਹੈ ਉਹਨਾਂ ਦੀ ਹਾਰਡ ਲੱਕ ਕਿ ਉਹ ਹਾਰ ਗਏ ਨੇ, ਲੇਕਿਨ ਇਹ ਆ ਕਿ ਇਹਨਾਂ ਤੁਸੀਂ ਦੁਬਾਰਾ ਬੁਲਾਓ, ਬੱਚਿਆਂ 'ਚ ਟੈਲੈਂਟ ਹੈ, ਬੱਚਿਆਂ ਵਿੱਚ ਇੱਕ ਚੀਜ਼ ਨਜ਼ਰ ਆਉਂਦੀ ਹੈ, ਅਤੇ ਉਹ ਯਕੀਨ ਜਾਣਾ ਫਿਰ ਅਸੀਂ ਟੂਰਨਾਮੈਂਟ ਵਿਨ ਵੀ ਕੀਤੇ ਹੈ, ਅਤੇ ਉਹ ਸਿਰਫ ਨਾ ਵੀ ਤੁਹਾਡੀਆਂ ਮਫਤਾਂ ਰਾਣਾ ਜੀ, ਜਿਸ ਤਰ੍ਹਾਂ ਤੁਸੀਂ ਸਾਨੂੰ ਸਿਖਾਇਆ ਬੜੇ ਭਾਈਓ, ਤੁਸੀਂ ਜਿਸ ਤਰ੍ਹਾਂ ਤੁਸੀਂ ਸਾਨੂੰ ਉਹ ਟੀਚ ਕੀਤਾ ਉਹੀ ਇਹਨਾਂ ਬੱਚਿਆਂ ਨੂੰ ਕੀਤਾ, ਅਤੇ ਅੱਜ ਉਹਨਾਂ ਕੋਲੋਂ ਸੁਣ ਕੇ ਨਾ ਬਾਕੀ ਤੁਹਾਡੇ ਗੱਲ ਕੇ ਦਿਲ ਨੂੰ ਖੁਸ਼ੀ ਹੁੰਦੀ ਹੈ, ਅਤੇ ਇੰਨੀ ਹੌਸਲਾ ਅਫਜ਼ਾਈ, ਇੰਨੀ ਇੱਜ਼ਤ, ਇਹਨਾਂ ਸਾਰਿਆਂ ਦਾ ਬਹੁਤ ਸ਼ੁਕਰੀਆ, ਇਹ ਮੇਰੇ ਛੋਟੇ ਵੀਰਾਂ ਦਾ ਵੀ ਔਰ ਤੁਹਾਡਾ ਵੀ ਸਾਰਿਆਂ ਦਾ ਬਹੁਤ ਸ਼ੁਕਰੀਆ ਰਾਣਾ ਜੀ।